द वे फॉरवर्ड इज ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਪਿਛਲੇ ਹਫ਼ਤਿਆਂ ਵਿੱਚ ਅਸੀਂ ਯੂਐਸ ਵਿੱਚ ਜਿਹੜੀ ਦੋ ਮੇਨ ਪੋਲੀਟੀਕਲ ਪਾਰਟੀਜ਼ ਹਨ, ਮੇਨ ਦੋ ਪੋਲੀਟੀਕਲ ਆਈਡੀਓਲੋਜੀਜ਼ ਹਨ, ਕੰਜ਼ਰਵੇਟਿਵ ਐਂਡ ਲਿਬਰਲ, ਉਹਨਾਂ ਨਾਲ ਅਸੀਂ ਅੱਡ-ਅੱਡ ਗੱਲ ਕੀਤੀ ਸੀ, ਉਹਨਾਂ ਦੀ ਪਾਲਿਸੀਜ਼ ਦੇ ਬਾਰੇ 'ਚ, ਉਹਨਾਂ ਦੀ ਆਈਡੀਓਲੋਜੀਜ਼ ਦੇ ਬਾਰੇ 'ਚ। ਅੱਜ ਸਾਡੇ ਸਟੂਡੀਓ ਵਿੱਚ ਸਕਾਈਪ ਦੇ ਰਾਹੀਂ ਦੋਨੋਂ ਆਈਡੀਓਲੋਜੀਜ਼ ਦੇ ਰਿਪਰੈਜ਼ੈਂਟੇਟਿਵ ਰਿਪਬਲਿਕਨ ਪਾਰਟੀ ਦੇ ਮੈਂਬਰ ਸਰਦਾਰ ਇੰਦਰਜੀਤ ਸਿੰਘ ਕਾਲੀਰਾਏ, ਜੋ ਕਿ ਕੰਜ਼ਰਵੇਟਿਵ ਜਿਹੜਾ ਥਾਟ ਪ੍ਰੋਸੈਸ ਹੈ, ਪੋਲੀਟੀਕਲ ਆਈਡੀਓਲੋਜੀ ਹੈ, ਉਹਨੂੰ ਰਿਪਰੈਜ਼ੈਂਟ ਕਰਦੇ ਨੇ, और सरदार जोत प्रीत सिंह साही जी जो आप एक इंडिपेंडेंट हैं बट एक लिबरल व्यूज़ ਜਿਹੜੇ ਨੇ ਉਹ ਰੱਖਦੇ ਨੇ, ਉਹਨੂੰ ਪ੍ਰਮੋਟ ਕਰਦੇ ਨੇ। ਤੁਹਾਡੇ ਦੋਨਾਂ ਦਾ ਸਟੂਡੀਓ ਵਿੱਚ ਬਹੁਤ-ਬਹੁਤ ਸਵਾਗਤ ਹੈ ਔਰ ਸਾਡੇ ਨਾਲ ਗੱਲ ਕਰਨ ਦਾ ਬਹੁਤ-ਬਹੁਤ ਸ਼ੁਕਰੀਆ। It's a great opportunity for both of us and I think for the whole community. Thank you for doing what you're doing by doing this program. You're welcome जी। इंदरजीत सिंह जी, असी जब दो इन पॉलिटिकल आइडियोलॉजीज़ दे डिफरेंसेस की गल करते हैं, जिहड़ा सब तो इंपॉर्टेंट बेसिक पॉइंट है वो है गवर्नमेंट की इंटरवेंशन। जिहड़ी कंजरवेटिव थॉट है वो मिनीमम गवर्नमेंट बिलीव करती है, तो जिहड़ी लिबरल थॉट है वो गवर्नमेंट दे एक्टिव रोल विच बिलीव करती है। और इसका जिहड़ा सब तो वड्डा एग्जाम्पल है वो है वैलफेयर। पिछले 100 सालों ਵਿੱਚ जिन्नी भी वैलफेयर ਦੀ ਲੈਜਿਸਲੇਸ਼ਨਸ ਹਨ, ਭਾਵੇਂ ਉਹ 1935 ਦਾ ਸੋਸ਼ਲ ਸਿਕਿਉਰਿਟੀ ਐਕਟ ਹੋਏ, ਭਾਵੇਂ ਉਹ ਮੈਡੀਕੇਅਰ ਹੋਏ 1965 ਦਾ, ਉਹ ਸਾਰੀ ਜਿਹੜੀ ਵੈਲਫੇਅਰ ਲੈਜਿਸਲੇਸ਼ਨਸ ਹਨ ਮੋਸਟਲੀ ਡੈਮੋਕ੍ਰੈਟਿਕ ਐਡਮਿਨਿਸਟ੍ਰੇਸ਼ਨਸ ਨੇ ਕੀਤੀਆਂ ਹਨ। ਅਸੀਂ ਵਿਊਅਰਸ ਨੂੰ ਇਹ ਦੱਸ ਦਈਏ ਕਿ 1935 ਤੋਂ ਪਹਿਲਾਂ ਫੈਡਰਲ ਲੈਵਲ ਤੇ ਕੋਈ ਵੀ ਪ੍ਰੋਗਰਾਮ ਐਸਾ ਨਹੀਂ ਸੀਗਾ ਜਿਸ ਨੂੰ ਵੈਲਫੇਅਰ ਕਿਹਾ ਜਾ ਸਕਦਾ ਹੈ। ਸਟੇਟ ਲੈਵਲ ਤੇ ਕੁਝ ਪ੍ਰੋਗਰਾਮਸ ਟਰਾਈ ਕੀਤੇ ਗਏ ਬਟ ਕੋਰਟਸ ਨੇ ਉਹਨਾਂ ਨੂੰ ਰੱਦ ਕਰਤਾ ਔਰ ਫੈਡਰਲ ਗਵਰਨਮੈਂਟ ਨੇ ਕਦੀ ਕੋਈ ਇਹੋ ਜਿਹਾ ਐਕਟ 1935 ਤੋਂ ਪਹਿਲੇ ਨਹੀਂ ਕੀਤਾ। ਇਸ ਤੋਂ ਪਹਿਲਾਂ ਕਿ ਅਸੀਂ ਇਹ ਗੱਲ ਡਿਕਲੇਅਰ ਕਰੀਏ ਕਿ ਜਿਹੜੀ ਰਿਪਬਲਿਕਨ ਪਾਰਟੀ ਹੈ ਉਹ ਗਰੀਬਾਂ ਦੇ ਬਾਰੇ 'ਚ ਨਹੀਂ ਸੋਚਦੀ, ਅਸੀਂ ਜਾਣਨਾ ਚਾਹਾਂਗੇ ਇੰਦਰਜੀਤ ਸਿੰਘ ਜੀ ਕੋਲੋਂ ਕਿ ਕਿਆ ਇਸ ਦੇ ਪਿੱਛੇ ਉਹਨਾਂ ਦੀ ਕੋਈ ਪੋਲੀਟੀਕਲ ਆਈਡੀਓਲੋਜੀ ਹੈਗੀ ਹੈ ਕਿ ਕਿਉਂ ਇਸ ਪਾਸੇ ਉਹਨਾਂ ਨੇ ਕਦੀ ਕੋਈ ਲੈਜਿਸਲੇਸ਼ਨ ਨਹੀਂ ਲਿਆਈ। ਹਾਂਜੀ ਵੀਰ ਜੀ, ਜਿਹੜੀ ਆਪਾਂ ਕਹਿ ਰਹੇ ਹਾਂ ਵੈਲਫੇਅਰ ਸਿਸਟਮ ਹੈ, ਚਾਹੇ general well-being of the community or society, ਇਹ ਜੋ ਹੈਗਾ politically ਜੀ ਨਹੀਂ ਮੋਰੇ ਅੱਗੇ ਲਿਆਂਦਾ ਗਿਆ, ਲੇਕਿਨ ਸੋਸ਼ਲੀ ਜੋ ਹੈਗੇ ਨੇ, ਆਪਾਂ ਕੰਜ਼ਰਵੇਟਿਵ ਕਹਿ ਦਈਏ, ਰਾਈਟ ਕਹਿ ਦਈਏ, ਇਹ ਜਿਹੜੇ ਧਾਰਮਿਕ ਐਸੋਸੀਏਸ਼ਨਸ ਹੈ ਇਹ ਪਹਿਲਾਂ ਤੋਂ ਚੱਕੀ ਆਉਂਦੇ ਨੇ, ਇਹਨਾਂ ਨੇ ਪਹਿਲਾਂ ਤੋਂ ਕੀਤਾ ਹੈਗਾ। ਇਹਦੇ ਵਿੱਚ ਸਰਕਾਰ ਦਾ ਕੰਟਰੋਲ, ਸਰਕਾਰ ਦੀ ਮੈਨੀਪੂਲੇਸ਼ਨ ਦੀ ਜ਼ਰੂਰਤ ਅਸਲੀਅਤ ਤੌਰ 'ਤੇ ਹੈ ਨਹੀਂ। ਜੇ ਆਪਾਂ ਆਪਣੇ ਪਰਿਵਾਰਾਂ ਵਾਲਾ ਦੇਖਦੇ ਹਾਂ, ਪੰਜਾਬ 'ਚੋਂ ਆਪਾਂ ਆਏ ਹਾਂ, ਮੋਸਟਲੀ ਜਿਹੜੇ ਆਪਣੇ ਪਰਿਵਾਰ ਚੱਲਦੇ ਨੇ ਉਹ ਇਸੇ ਹੀ ਵੈਲਫੇਅਰ ਨੈਟਵਰਕ 'ਤੇ ਚੱਲਦੇ ਨੇ। ਜਿੰਨਾ ਕਿ ਮੈਨੂੰ ਪਤਾ ਹੈਗਾ, ਇੰਗਲੈਂਡ 'ਚ ਵੀ ਮੈਂ ਪਲਿਆ ਸੀ, ਬਾਪੂ ਸਾਰਿਆਂ ਹੀ ਪੈਸੇ ਦੀਆਂ, ਜ਼ਮੀਨ ਦੀਆਂ ਘੁੰਡੀਆਂ ਫੜੀ ਬੈਠਾ ਹੁੰਦਾ, ਉਹ ਸਾਰਿਆਂ ਨੂੰ ਇਕੁਅਲੀ ਟਰੀਟ ਕਰਦਾ ਹੁੰਦਾ। ਦੂਸਰੇ ਜਿਹੜੇ ਆਪਣੇ ਧਾਰਮਿਕ ਸਥਾਨ ਹੈਗੇ ਆ, ਗੁਰੂ ਘਰ ਨੇ, ਉਹਨਾਂ ਦੇ ਵਿੱਚ ਵੀ ਇਹ ਸਿਸਟਮ ਕੀਤਾ ਗਿਆ। ਉਹ ਪਬਲਿਕਲੀ ਮੋਨੀਟਰਡ, ਪਬਲਿਕਲੀ ਮੈਨੇਜਡ, ਲੋਕਲਾਈਜ਼ਡ ਸਿਸਟਮਸ ਹੈਗੇ ਨੇ। ਜਦ ਅਸੀਂ ਸਰਕਾਰ ਨੂੰ ਵਿੱਚ ਲਿਆਉਂਦੇ ਹਾਂ, ਉਹ ਸਿਸਟਮ ਚਲਾਉਣੇ ਵਾਸਤੇ ਸਾਨੂੰ ਮੈਂਡੇਟ ਕਰਨਾ ਪੈਂਦਾ ਵੀ ਤੁਸੀਂ ਇੰਨੇ ਦੇਵੋ। ਉਹ ਜਿਹੜੀ ਮੈਂਡੇਟ ਹੈ ਆਪਣੇ ਧਾਰਮਿਕ ਤੌਰ ਤੇ ਵੀ ਹੈਗੇ, ਆਪਾਂ ਦਸਵੰਧ ਕਹਿੰਦੇ ਆ ਜੀ, ਪਰ ਇਹ ਜਦ ਇਹ ਸਿਸਟਮਸ ਆ ਗਏ ਨੇ ਮੈਂਡੇਟਡ ਬਾਈ ਦ ਗਵਰਨਮੈਂਟ, ਚਾਹੇ 1935 ਤੋਂ ਚੱਲੇ ਆਏ ਆ, ਇੰਗਲੈਂਡ 'ਚ ਵੀ ਮੈਂ ਚੱਲਦੇ ਦੇਖੇ ਨੇ। ਫਾਰਮੂਲਾ ਉਹਨਾਂ ਦਾ ਬਿਲਕੁਲ ਠੀਕ ਹੈ, ਸਟਰਕਚਰ ਉਹਨਾਂ ਦਾ ਬਿਲਕੁਲ ਠੀਕ ਹੈ। ਇਟ ਮੇਕਸ ਸੈਂਸ, ਇਟਸ
useful, it's necessary in many ways, but the implementation fails. ਕਰਕੇ ਜਿਹੜੇ ਆਪਾਂ ਸਿਸਟਮ ਬਣਾਉਂਦੇ ਆ, ਮੈਂ ਪਹਿਲੇ ਕਹਿ ਚੁੱਕਾ ਵੀ ਆਪਣੇ ਪਰਿਵਾਰ ਜਿਹੜੇ ਨੇ ਬਾਪੂ ਦੇ ਘੁੰਡੀਆਂ ਹੁੰਦੀਆਂ ਸਾਰੀਆਂ ਉਹ ਚੱਲਦੇ ਨੇ, ਜਦ ਇਹ ਸਰਕਾਰ ਕੋਲ ਆਉਂਦੇ ਨੇ ਘੁੰਡੀਆਂ ਦਾ ਸਿਸਟਮ ਉਹੀ ਆ, ਪਰ ਜਦ ਆਪਣੇ ਕੋਈ ਗੈਸਟ ਆਉਂਦਾ ਪਰਿਵਾਰਿਕ ਤੌਰ ਤੇ ਅਸੀਂ ਉਹਦੀ ਸੇਵਾ ਕਰਦੇ ਹਾਂ, ਉਹਨੂੰ ਅਸੀਂ ਅਕੋਮੋਡੇਟ ਕਰਦੇ ਹਾਂ। ਜਦ ਸਾਡੇ ਹੋਰ ਗੈਸਟ ਆਉਗੇ, ਕਿੰਨੇ ਕੁ ਗੈਸਟ ਆਉਗੇ ਜਿਨ੍ਹਾਂ ਨੂੰ ਅਸੀਂ ਸਪੋਰਟ ਕਰਾਂਗੇ। ਜੇ ਵੈਲਫੇਅਰ ਸਿਸਟਮ ਅਸੀਂ ਬਣਾਉਣਾ ਹੀ ਹੈ ਤੇ ਸਾਨੂੰ ਇੰਟਰਨੈਸ਼ਨਲ ਤੌਰ ਤੇ ਬਣਾਉਣਾ ਪੜੇਗਾ। ਕੋਈ ਵਨ ਨੇਸ਼ਨ ਦੇ ਹਿਸਾਬ ਨਾਲ ਕਿਸੇ ਮੁਲਕ ਦੇ ਜ਼ਿੰਮੇਵਾਰੀ ਤੇ ਅਸੀਂ ਬਣਾ ਨਹੀਂ ਸਕਦੇ, ਕਰਕੇ ਉਹ ਜਿਹੜੀ ਵੈਲਫੇਅਰ ਸਿਸਟਮ ਹੈ ਉਹਦੀ ਪ੍ਰੋਬਲਮਸ ਅੱਜ ਸਾਡੇ ਸਾਹਮਣੇ ਨੇ। ਜੋਤਪ੍ਰੀਤ ਜੀ, ਇਹ ਅਸੀਂ ਇਹ ਥਾਟ ਹਮੇਸ਼ਾ ਦੇਖੀ ਹੈ ਕੰਜ਼ਰਵੇਟਿਵਸ ਦੀ, ਰਿਪਬਲਿਕਨ ਪਾਰਟੀ ਦੇ ਮੈਂਬਰਸ ਦੀ, ਉਹ ਵੈਲਫੇਅਰ ਨੂੰ ਇੱਦਾਂ ਵੇਖਦੇ ਨੇ ਜਿਵੇਂ ਕੋਈ ਇਮੀਗ੍ਰੈਂਟਸ ਜਾਂ ਅ ਪਰਟੀਕੂਲਰ ਸੈਕਸ਼ਨ ਆਫ ਦਾ ਸੋਸਾਇਟੀ ਜਿਹੜਾ ਹੈ ਉਹੀ ਉਸ ਨੂੰ ਯੂਜ਼ ਕਰਦੇ ਨੇ ਜਾਂ ਉਸ ਦਾ ਅਬਿਊਜ਼ ਕਰਦੇ ਨੇ। ਹੁਣ ਅਸੀਂ 1935 ਦੀ ਗੱਲ ਕੀਤੀ, 1929 ਦੇ ਡਿਪਰੈਸ਼ਨ ਦੇ ਬਾਅਦ बहुत ज़्यादा कोई इमिग्रेंट्स उस लिए नहीं सीगे बिकॉज ऑफ द इमिग्रेशन पॉलिसीज एट दैट टाइम, बट कंट्री दी कंडीशन ग्रेट डिप्रेशन के बाद इन्नी बुरी सी 20% अनएम्प्लॉयमेंट, ह्यूज पॉवर्टी, कि अगर गवर्नमेंट उस लिए इंटरवीन नहीं करती तो प्रॉब्लम्स वुड हैव बीन मच वर्स। जिस वास्ते ये सेफ्टी नेट का जोड़ा आइडिया है उस वेले आया और यूज़ किया गया, तुसी किवें वेखदे हो इस सेफ्टी नेट की पॉलिसी नूं? सो फर्स्ट थिंग कि ਜਿਹੜਾ ਤੁਸੀਂ ਆਪਣੇ ਵਰਡ ਯੂਜ਼ ਕਰੀਦਾ ਆਪਾਂ ਵੈਲਫੇਅਰ ਜੀ, ਸੋ ਦੈਟਸ ਅ ਰੋਂਗ ਵਰਡ ਟੂ ਯੂਜ਼। ਇਫ ਯੂ ਥਿੰਕ ਅਬਾਊਟ ਇਟ, ਜੇ ਤੁਸੀਂ ਇਹਦੇ ਬਾਰੇ ਸੋਚੋ ਥੋੜਾ ਜਿਹਾ, ਵੈਲਫੇਅਰ ਹੈ ਕਿ ਮੈਂ ਕੁਝ ਨਹੀਂ ਦਿੱਤਾ ਤਾਂ ਮੈਨੂੰ ਉਹਦੇ ਬਿਨਾਂ ਕੁਝ ਕੰਟਰੀਬਿਊਸ਼ਨ ਦੇ ਮੈਨੂੰ ਸਭ ਕੁਝ ਮਿਲ ਰਿਹਾ ਜੀ। ਪਰ ਜਿਹੜੇ ਸਿਸਟਮਸ ਦੀ ਇਹਨਾਂ ਨੇ ਗੱਲ ਕੀਤੀ ਹੈ, ਲੈਟਸ ਸੇ ਸੋਸ਼ਲ ਸਿਕਿਉਰਿਟੀ, ਆਪਾਂ ਸੋਸ਼ਲ ਸਿਕਿਉਰਿਟੀ 'ਚ ਕੰਟਰੀਬਿਊਟ ਕਰਦੇ ਹਾਂ ਜੀ, ਫਿਰ ਸਾਨੂੰ ਉਸ ਤੋਂ ਬਾਅਦ ਉਹ ਸੋਸ਼ਲ ਸਿਕਿਉਰਿਟੀ ਦੇ ਵਿੱਚੋਂ ਸਾਨੂੰ ਮਿਲਦਾ ਹੈ। ਮੈਡੀਕੇਅਰ ਇਜ਼ ਦ ਸੇਮ ਵੇ, ਠੀਕ ਹੈ ਜੀ ਜੀ। ਅਨਐਮਪਲੋਇਮੈਂਟ ਇੰਸ਼ੋਰੈਂਸ, ਤੁਸੀਂ ਅਨਐਮਪਲੋਇਮੈਂਟ ਇੰਸ਼ੋਰੈਂਸ ਦੇ ਵਿੱਚ ਕੰਟਰੀਬਿਊਟ ਕਰਦੇ ਆ ਵੈਨ ਯੂ ਆਰ ਵਰਕਿੰਗ ਜੀ, ਤੇ ਤੁਹਾਨੂੰ ਜਦੋਂ ਤੁਸੀਂ ਅਨਐਮਪਲੋਇਡ, ਇਫ ਯੂ ਗੈਟ ਲੇਡ ਆਫ অর ਸਮਥਿੰਗ, ਦੈਟ ਹੈਲਪਸ ਯੂ pass the time until you find your next job ਜੀ। so not a welfare actually, it's a program where you put into a big jar, everybody chips in, and those who needs help with the things going along, they get given help. ਹੁਣ ਕਈ ਵਾਰੀ ਇਹਦੇ ਚ ਆਪਾਂ ਸੁਣੀਦਾ ਕਿ ਬਾਈ ਜਿਹੜੇ ਜਿੱਦਾਂ ਹੁਣ ਇਹਨਾਂ ਨੇ ਕਿਹਾ ਕਿ ਕਾਲੀ ਰਾਏ ਭਾਜੀ ਨੇ ਕਿ ਅਸੀਂ ਜਿਹੜੇ ਇਮੀਗ੍ਰੈਂਟਸ ਆਉਂਦੇ ਨੇ ਉਹ ਇਸ ਸਿਸਟਮ ਨੂੰ ਯੂਜ਼ ਕਰਦੇ ਨੇ ਜੀ, ਪਰ ਜੇ ਤੁਸੀਂ ਦੇਖੋ ਕਿ ਇਮੀਗ੍ਰੈਂਟ ਜਿਹੜੇ ਆਉਂਦੇ ਨੇ, ਜੇ ਤੁਸੀਂ ਹੁਣ ਤੁਸੀਂ ਲਾਈਕ ਯੂ ਨੋ ਸਾਊਥ ਆਫ ਦਾ ਬਾਰਡਰ ਜਿਹੜੇ ਇਸ ਵੇਲੇ ਮੈਜੋਰਿਟੀ ਆ ਰਹੀ ਆ, ਉਹਨਾਂ ਦੇ ਵਿੱਚ most of them are 20 to 30 years old, right? Even though they don't have a social security number, their taxes will be still deducted. ठीक है जी। You can actually get a tax number from the Social Security office, even if you are not allowed to work or anything. Social Security number will still give you a tax ID number based on which your taxes will be deducted and your Medicare tax and other taxes will be deducted. So ਉਹ ਜਿਹੜੇ ਇਮੀਗ੍ਰੈਂਟ ਆ ਰਹੇ ਨੇ ਉਹਨਾਂ ਨੇ ਹਜੇ 30-35 ਸਾਲ ਉਸ ਸਿਸਟਮ ਦੇ ਵਿੱਚ ਕੰਟਰੀਬਿਊਟ ਕਰਨਾ ਹੈ ਜੀ, ਠੀਕ ਹੈ ਜੀ। 35 ਸਾਲ ਬਾਅਦ ਫਿਰ ਉਹਨਾਂ ਨੇ ਰੈਸਟ ਆਫ देयर ਲਾਈਫ ਜਿਹੜੀ ਆਫਟਰ 65, I don't know if it'll be 70, they'll live for to be 70 or they will live to be, you know, 68, 85 जी, whatever number of years they are left, after contributing for 35 years they will get that back. ठीक है। ਤੁਸੀਂ ਸੋਸ਼ਲ ਸਿਕਿਉਰਿਟੀ ਦੀ ਗੱਲ ਕਰ ਰਹੇ ਹੋ? ਸੋਸ਼ਲ ਸਿਕਿਉਰਿਟੀ ਐਂਡ ਮੈਡੀਕੇਅਰ, ਠੀਕ ਹੈ ਜੀ। 65 ਦੇ ਬਾਅਦ ਐਲੀਜੀਬਿਲਟੀ ਹੈਗੀ ਉਹਦੀ? ਹਾਂਜੀ, ਐਲੀਜੀਬਲ ਆ ਜੀ। ਤੇ ਇਹ ਕਹਿਣਾ ਕਿ ਬਈ ਦੇ ਆਰ ਜਸਟ ਲੀਚਿੰਗ ਆਫ ਦ ਸਿਸਟਮ, ਦੈਟਸ ਕੰਪਲੀਟਲੀ ਰੋਂਗ। ਠੀਕ ਹੈ ਜੀ। ਅਸੀਂ ਆਮ ਸੌਰੀ, ਹਾਂਜੀ ਤੁਸੀਂ ਕੰਪਲੀਟ ਕਰੋ। ਨਹੀਂ ਤੁਸੀਂ ਕਹਿ ਰਹੇ ਸੀ ਜੀ। ਜਿਹੜੀ ਇਮੀਗ੍ਰੈਂਟਸ ਇਸ ਨੂੰ ਯੂਜ਼ ਜਾਂ ਅਬਿਊਜ਼ ਕਰਦੇ ਹਨ ਉਸ ਦੇ ਬਾਰੇ 'ਚ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਬਟ ਪਹਿਲੇ ਅਸੀਂ ਇਸ ਸਿਸਟਮ ਨੂੰ ਸਮਝੀਏ ਕਿ ਇਸ ਦੀ ਕੀ ਰਿਕੁਆਇਰਮੈਂਟ ਹੈ, ਕੀ ਇਸ ਦੀ ਵਜ੍ਹਾਵਨ ਕਿਵੇਂ ਇਹ ਚੱਲਦਾ ਹੈ। ਐਜ਼ ਯੂ ਸੈਡ ਕਿ ਐਸਾ ਨਹੀਂ ਹੈ ਕਿ ਇਟਸ ਜਸਟ
ਜਿਵੇਂ ਕਿ ਕਲਰਾਏ ਜੀ ਲਾਸਟ ਟਾਈਮ ਕਹਿ ਰਹੇ ਸਨ ਕਿ ਇਟਸ ਅ ਪੋਟ, ਉਸਦੇ 'ਚ ਕਿੰਨਾ ਕੱਢੋਗੇ ਜਦ ਤੱਕ ਉਸਦੇ 'ਚ ਕੁਛ ਪਾਓਗੇ ਨਹੀਂ। ਵੀ ਕੰਟਰੀਬਿਊਟ ਟੂ ਸੋਸ਼ਲ ਸਿਕਿਉਰਿਟੀ ਥਰੂ ਆਰ ਟੈਕਸਿਸ। ਉਸੀ ਸੋਸ਼ਲ ਸਿਕਿਉਰਿਟੀ ਦਾ ਇੱਕ ਜਿਹੜਾ ਪੋਰਸ਼ਨ ਹੈ ਉਹ ਮੈਡੀਕੇਅਰ 'ਤੇ ਵੀ ਯੂਜ਼ ਕੀਤਾ ਜਾਂਦਾ ਹੈ। ਸੋਸ਼ਲ ਸਿਕਿਉਰਿਟੀ ਜਿਹੜੀ ਹੈ ਉਹ ਇੰਨਾ ਵੱਡਾ ਕੋਈ ਨੈਗੇਟਿਵਲੀ ਸੀਨ ਆਈਟਮ ਨਹੀਂ ਹੈ ਈਵਨ ਫॉर द ਰਿਪਬਲਿਕਨਸ। ਕੁਝ ਰਿਪਬਲਿਕਨਸ ਉਸਨੂੰ ਪ੍ਰਾਈਵੇਟਾਈਜ਼ ਕਰਨ ਦੀ ਗੱਲ ਕਰਦੇ ਨੇ, ਬਟ there are certain other programs which fall under the category of welfare, ਜਿਸ ਦੇ ਜਿਵੇਂ ਫੂਡ ਸਟੈਂਪਸ ਹਨ, ਕੁਛ ਕੈਸ਼ ਲੋਕਾਂ ਨੂੰ ਮਿਲਦਾ ਹੈ, ਸਮ ਹਾਊਸਿੰਗ ਐਕੋਮੋਡੇਸ਼ਨ ਐਜ਼ ਵੈਲ। ਉਸਦੇ ਵਿੱਚ ਵੀ ਬੜੀ ਐਕਟਿਵ ਪੋਲਿਸੀਜ਼ ਹਨ। ਔਰ ਇੰਦਰਜੀਤ ਜੀ, ਮੈਂ ਤੁਹਾਡੇ ਤੋਂ ਇਹ ਆਈਡੀਓਲੋਜੀ ਸਮਝਣਾ ਚਾਹ ਰਿਹਾ ਕਿ ਤੁਸੀਂ ਇਸ ਪਾਸੇ ਕੋਈ ਕਦੀ ਲੈਜਿਸਲੇਸ਼ਨ ਨਹੀਂ ਲਿਆਈ, ऑब्जेक्ट किया है रादर, उसके पिछे की सोच है? डू यू थिंक कि सोसाइटी की कोई ऐसी सैक्शन नहीं है जिसनों विच नीड्स हैल्प एट सम टाइम? हाँ जी वीर जी, जिद्दां अपने जोतप्रीत वीर ने कहा हैगा जी, ਇਹ ਜਿਹੜੇ ਸੋਸ਼ਲ ਸਿਕਿਉਰਿਟੀ ਹੈਗੇ ਨੇ, ਜਿਹੜੇ ਮੈਡੀਕੇਅਰ ਹੈਗੇ ਨੇ, ਜਿਹੜੇ ਅਨਐਮਪਲੋਇਮੈਂਟ ਹੈਗੇ ਨੇ ਜੀ, ਉਹ ਫੰਡਡ ਪ੍ਰੋਗਰਾਮਸ ਹੈ ਥਰੂ ਕੰਟਰੀਬਿਊਸ਼ਨਸ। ਇਹੀ ਜਿਹੇ ਪ੍ਰੋਗਰਾਮ ਇੰਗਲੈਂਡ ਵੀ ਹੁੰਦੇ ਸੀ ਜੀ। ਉਹ ਜਿਹੜੇ ਪ੍ਰੋਗਰਾਮਸ ਹੈਗੇ, ਜਿਹੜੇ ਕੰਮ ਕਰਦੇ ਨੇ, ਉਹ ਕੰਟਰੀਬਿਊਟ ਕਰਦੇ ਨੇ ਆਪਣੇ ਪੇਰੋਲ ਡਿਡਕਸ਼ਨਸ ਕਿਸੇ ਵੀ ਤਰ੍ਹਾਂ ਜੀ। ਉਹ ਸਿਸਟਮ ਜਿਹੜੇ ਕੰਟਰੀਬਿਊਟ ਕਰਦੇ ਆ, ਜਦੋਂ ਵਰਤੂਗੇ ਉਹਦੇ ਵਿੱਚ ਚੈਲੰਜ ਨਹੀਂ ਆਉਂਦੀ, ਕਰਕੇ ਉਹਨਾਂ ਦਾ ਅਰਨਡ ਰਾਈਟ ਹੈਗਾ। You paid into the system, you have a right to take out of the system. ਪਰ ਉਹ ਜ਼ਰੂਰਤ ਮੁਤਲਕ ਹੈਗਾ। ਬੇਸਿਕਲੀ ਸਿੰਪਲੀ ਆ ਜਿਹੜਾ ਮੇਰੀ ਥੋਟ ਪ੍ਰੋਸੈਸ ਹੈਗੀ ਹੈ, ਜਿਸ ਤਰ੍ਹਾਂ ਇਹ ਚੱਲਦਾ, ਜੇ ਆਪਾਂ ਜਾਣਦੇ ਆ ਕਿਸੇ ਇੱਕ ਪਰਿਵਾਰ ਦੇ ਵਿੱਚ 6-7 ਭਰਾ ਹੈਗੇ ਨੇ ਜੀ, ਉਹ ਸਾਰੇ ਕੰਮ ਕਰਦੇ ਨੇ, ਬਾਪੂ ਨੂੰ ਲਿਆ ਕੇ ਪੈਸੇ ਦਿੰਦੇ, ਬਾਪੂ ਸਾਰਿਆਂ ਦੇ ਖਰਚੇ ਪਾਣੀ ਕਰਦਾ ਹੈਗਾ, ਪੋਤੇ ਪੋਤੀਆਂ ਸਾਰੇ ਕਰਦਾ ਜੀ। ਉਹਨਾਂ ਦੇ ਵਿੱਚੋਂ ਜੇ ਇੱਕ ਬਿਮਾਰ ਹੋ ਜਾਊਗਾ, ਉਹਦੀ ਸਪੋਰਟ ਵੀ ਤਾਂ ਬਾਪੂ ਹੀ ਕਰੇਗਾ ਜੀ, ਔਰ ਜਿਹੜੇ ਬਾਕੀ ਦੇ ਪਰਿਵਾਰ ਦੇ ਮੈਂਬਰ ਆ ਉਹ ਵੀ ਕੋਈ ਦਿੱਕਤ ਨਹੀਂ ਮੰਨੂਗੇ, ਕਰਕੇ ਉਹ ਸਾਰਿਆਂ ਦੇ ਨਾਲ ਹੀ ਕੰਟਰੀਬਿਊਟ ਕਰਦਾ ਸੀ। ਅਗਰ ਜੇ ਉਸੇ ਪਰਿਵਾਰ ਦੇ ਵਿੱਚ ਇੱਕ ਬੱਚਾ, ਭਰਾ ਆ, ਭੈਣ ਆ, ਚਾਹੇ ਕੁਛ ਵੀ ਆ, ਉਹਨਾਂ ਨੂੰ ਡਿਸੇਬਿਲਿਟੀ ਹੈਗੀ ਆ, ਉਹ ਪਹਿਲੇ ਤੇ ਬਿਮਾਰ ਆ, ਕੰਮ ਨਹੀਂ ਕਰ ਸਕਦੇ, ਉਹ ਪਰਿਵਾਰ ਫਿਰ ਵੀ ਉਹਨਾਂ ਦੀ ਸਪੋਰਟ ਕਰਦਾ ਆ। ਹਾਂਜੀ, ਉਸੇ ਹਿਸਾਬ ਦੇ ਨਾਲ ਇਹ ਜਿਹੜੇ ਕੰਟਰੀਬਿਊਟਰੀ ਸਿਸਟਮਸ ਹੈਗੇ ਨੇ ਜੀ, ਇਹ ਉਸ ਐਨਕੇਸਮੈਂਟ ਐਨਕੈਪਮੈਂਟ ਦੇ ਵਿੱਚ ਬਣੇ ਹੈਗੇ ਆ ਵੀ ਉਹ ਜਿਹੜੀ ਫੈਮਿਲੀ ਸਾਈਜ਼ ਆ, ਜਿਹੜਾ ਫੈਮਿਲੀ ਦੀ ਕੰਟਰੀਬਿਊਸ਼ਨਸ ਆ, ਉਹ ਹੈਗੇ ਨੇ, ਗਿਣਤੀ ਦੇ ਨੰਬਰ ਲਿਮਿਟਡ ਹੈ, ਜਿਹੜੇ ਉਹਨਾਂ ਨੂੰ ਯੂਜ਼ ਕਰੂਗੇ ਉਹ ਵੀ ਲਿਮਿਟਡ ਹੈਗੇ ਨੇ। ਪਰ ਉਸੇ ਪਰਿਵਾਰ ਦੇ ਵਿੱਚੋਂ ਜੇ ਇੱਕ ਸੋਚੇ ਵੀ ਇਹ ਤਾਂ ਵਿਹਲਾ ਬੈਠਾ ਖਾਈ ਜਾਂਦਾ, ਚੱਲ ਮੈਂ ਵੀ ਕੰਮ ਛੱਡ ਦਿੰਦਾ, ਬਹਿ ਜਾਂਦਾ, ਔਰ ਦੂਜਾ ਛੱਡ ਦੇਵੇ, ਤੀਜਾ ਛੱਡ ਦੇਵੇ, ਕਰਕੇ ਉਹ ਤਾਂ ਹੁਣ ਰੀਸੇ ਹੀ ਬਣ ਗਈ ਹੈ, ਸਾਰਿਆਂ ਨੇ ਬਾਪੂ ਦੇ ਸਿਰੋਂ ਖਾਣਾ। ਉਹ ਬਾਪੂ ਉਹਨਾਂ ਨੂੰ ਕਿੰਨਾ ਚਿਰ ਖਿਲਾਈ ਜਾਊਗਾ ਜੀ? ਕਿਸੇ ਦਿਨ ਤਾਂ ਬਾਪੂ ਨੂੰ ਕਹਿਣਾ ਹੀ ਪੈਣਾ ਵੀ ਹਾਂਜੀ ਜਾਓ, ਆਪਣੇ ਘਰ ਆਪੇ ਹੀ ਚਲਾਓ, ਮੇਤੇ ਵਾਧੂ ਆ। ਇੰਦਰਜੀਤ ਸਿੰਘ ਜੀ, ਸਰਕਾਰ ਦਾ ਸਿਸਟਮ। ਹਾਂਜੀ ਜੋਤਪ੍ਰੀਤ ਜੀ, ਅਸੀਂ ਇਹ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ। ਦ ਵੇ ਫਾਰਵਰਡ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਅੱਜ ਅਸੀਂ ਗੱਲ ਕਰ ਰਹੇ ਹਾਂ ਇੰਦਰਜੀਤ ਸਿੰਘ ਕਾਲੀਰਾਏ ਜੀ ਨਾਲ ਔਰ ਜੋਤਪ੍ਰੀਤ ਸਿੰਘ ਸਾਹੀ ਜੀ ਨਾਲ, ਦੋ ਜਿਹੜੀ ਡਿਫਰੈਂਟ ਪੋਲੀਟੀਕਲ ਆਈਡੀਓਲੋਜੀਜ਼ ਹਨ US ਵਿੱਚ, ਉਹਨਾਂ ਦੇ ਬਾਰੇ 'ਚ। ਇੰਦਰਜੀਤ ਸਿੰਘ ਜੀ, ਮੈਂ ਇੱਕ ਗੱਲ ਕਹਿਣਾ ਚਾਹਾਂਗਾ ਐਂਡ ਮੈਂ ਤੁਹਾਡੇ ਤੋਂ ਕਲੈਰੀਫਿਕੇਸ਼ਨ ਚਾਹਾਂਗਾ ਕਿ ਅਗਰ 7 ਭਰਾ ਹਨ ਔਰ ਇੱਕ ਭਰਾ ਜੈਨੂਇਨਲੀ ਅਗਰ ਕਿਸੇ ਵਜ੍ਹਾ ਨਾਲ ਕੰਮ ਨਹੀਂ ਕਰ ਸਕ ਰਿਹਾ, ਤੇ ਕਿਆ ਤੁਸੀਂ ਕਹਿ ਰਹੇ ਹੋ ਕਿ ਉਸਨੂੰ ਹੈਲਪ ਨਹੀਂ ਕਰਨੀ ਚਾਹੀਦੀ? ਕਿਉਂਕਿ ਕੱਲ ਬਾਕੀ ਵੀ ਕਹਾਂਗੇ ਕਿ ਮੈਂ ਉਹਦੀ ਹੈਲਪ ਹੋਵੇਗੀ, ਕਰਕੇ ਉਹ ਪਰਿਵਾਰਿਕ ਸਿਸਟਮ ਹੈਗਾ, ਪਰਿਵਾਰ ਦੇ ਵਿੱਚ ਉਹਦੀ ਮਦਦ ਹੋਵੇਗੀ। ਲੇਕਿਨ ਜੇ ਹੁਣ ਉਹ ਕੋਈ ਸੋਚ ਕੇ ਦੇਖਦਾ ਪਏ ਇਹ ਤਾਂ ਵਿਹਲਾ ਹੀ ਖਾਈ ਜਾਂਦਾ, ਮੈਂ ਵੀ ਕੰਮ ਛੱਡ ਦਿੰਦਾ, ਉਹ ਸਿਸਟਮ ਲੜੀ ਜਦ ਚੱਲ ਪੈਂਦੀ ਹੈ ਨਾ, ਜੇ ਉਹ ਬੇਲੀਆਂ ਖਾਂਦਾ ਮੈਂ ਵੀ ਬੇਲੀਆਂ ਖਾਣੀਆਂ, ਉਹ ਬਾਪੂ ਦੀ ਲਿਮਿਟ ਆ ਜਾਣੀ ਆ, ਬਾਪੂ ਨੇ ਬਾਹਾਂ ਖੜੀਆਂ ਕਰ ਦੇਣੀਆਂ ਵੀ ਤੁਸੀਂ ਤਾਂ ਸਾਰੇ ਵਿਹਲੜੋ, ਇਹ ਤਾਂ ਵਿਚਾਰਾ ਬਿਮਾਰ ਠਮਾਰ ਸੀਗਾ ਹੀ, ਤੇ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਖਿਲਾਵਾਂ। ਉਹ ਸਿਚੁਏਸ਼ਨ ਆ ਗਈ ਆਪਣੇ ਸਰਕਾਰ ਤੇ, ਉਹੀ ਸਿਸਟਮ ਆਪਾਂ ਚਲਾਉਂਦੇ ਆ, ਆਪਾਂ ਕੰਮ ਕਰਕੇ ਕੰਟਰੀਬਿਊਟ ਕਰਦੇ ਆ, ਉਹ 6% ਆ ਚਾਹੇ ਕੁਛ ਵੀ ਆ, ਜਿਹੜੀ ਉਹ ਸਿਸਟਮ ਹੈਗਾ ਆਪਣੇ ਇੰਗਲੈਂਡ ਹੁੰਦਾ ਸੀ, ਉਹਦੇ ਵਿੱਚ ਨੈਸ਼ਨਲ ਹੈਲਥ ਸਿਸਟਮ ਵਾਸ 6% ਆਫ ਯੋਰ ਸੈਲਰੀ, ਜਿਹੜੀ ਤੁਹਾਡੀ ਅਨਐਮਪਲੋਇਮੈਂਟ ਹੈ ਉਹ ਵੀ ਸੀਗੀ, ਹੋਰ ਵੀ ਸਾਰੇ ਕੰਟਰੀਬਿਊਟਰੀ ਸਿਸਟਮ ਜਦ ਐਸਟੈਬਲਿਸ਼ ਕੀਤੇ ਸੀ, they were fine, they can
exactly what we need as a community, as a society. The problems arise when they get abused. ਹੁਣ ਤੁਸੀਂ ਪਹਿਲੇ ਕਹਿੰਦੇ ਸੀਗੇ ਵੀ ਆਪਣੇ ਜਿਹੜੀ ਇਮੀਗ੍ਰੇਸ਼ਨ ਹੈ, ਹਾਂ ਆਪਾਂ ਫੇਰ ਗੱਲ ਕਰਾਂਗੇ, ਆਪਾਂ ਹੀ ਆਪਣੇ ਆਲੇ ਦੁਆਲੇ ਗੁਆਂਢੀਆਂ ਹੋਰ ਆਲੇ ਦੁਆਲੇ ਦੇਖੀਏ, ਸਾਡੀ ਕਿੰਨੀ ਜਾਣ ਪਛਾਣ ਹੈਗੇ ਨੇ ਜਿਹੜੇ ਅਸੀਂ ਆਏ ਆ, ਅਸੀਂ ਇੱਥੇ ਆ ਕੇ ਕੰਮ ਕਰਦੇ ਆ, ਔਰ ਸਾਡੇ ਬਜ਼ੁਰਗ ਆਉਂਦੇ ਨੇ, ਹੋਰ ਸਾਡੇ ਰਿਲੇਟਿਵਸ ਆਉਂਦੇ ਨੇ। ਇੱਥੇ ਸੈਕਰਾਮੈਂਟੋ ਦੇ ਵਿੱਚ ਇੱਕ ਇਨਸਾਨ ਹੈਗਾ ਜਿਹਨੇ ਆਪਣੀ ਮਾਤਾ ਮੰਗਾਈ ਸੀ, ਕਿਉਂ? ਉਹਨੂੰ ਫੈਮਿਲੀ ਯੂਨੀਫਿਕੇਸ਼ਨ ਦਾ ਸਾਰਾ ਕੁਝ ਹੀ ਸੀਗਾ, ਲੇਕਿਨ ਬੇਸਿਕਲੀ ਜਿਹੜਾ ਲਾਅ ਹੈਗਾ ਉਹ ਕਹਿੰਦਾ ਜਦ ਤੁਸੀਂ ਇਮੀਗ੍ਰੇਸ਼ਨ ਕਰਦੇ ਆ, ਜਦ ਤੁਸੀਂ ਚੇਨ ਮਾਈਗ੍ਰੇਸ਼ਨ ਕਰਦੇ ਆ, ਸਪਾਂਸਰਸ਼ਿਪ ਤੁਸੀਂ ਦਿੰਦੇ ਆ, ਯੂ ਆਰ ਟੇਕਿੰਗ ਦ ਰਿਸਪਾਂਸਿਬਿਲਿਟੀ ਫॉर द ਇੰਡੀਵਿਜੂਅਲ or the individuals you are bringing to this country for unification। ਉਸ ਇਨਸਾਨ ਨੇ ਮਾਤਾ ਨੂੰ ਨਾਲ ਹੀ ਲਾਤਾ ਪਈ, ਸੋਸ਼ਲ ਸਿਕਿਉਰਿਟੀ ਵੈਲਫੇਅਰ ਕਹ ਲਓ, ਜੋ ਮਰਜ਼ੀ ਕਹ ਲਓ, ਉਹ ਮਾਤਾ ਨੂੰ $700-800 ਮਿਲਦਾ ਸੀ, ਮਾਤਾ ਇੰਡੀਆ ਵੀ ਜਾ ਆਉਂਦੀ ਸੀ ਤਾਂ ਵੀ ਮਿਲਦੇ ਸੀ। जी जी देखो इंद्रजीत जी had to pay them back। इंद्रजीत जी जो abuse है, आई एम सॉरी, जो abuse है उसनू कोई डिनाई नहीं कर सकता और वो एक बड़ी सीरियस प्रॉब्लम है, बट abuse तो पहले जेड़ी क्या ये पॉलिसी होनी चाहिए है कि नहीं? मैं तुहानू एक गल का जेड़ी एक थॉट है कि ये जेड़ी इशूज़ हैं ਇਹ ਪਰਿਵਾਰ ਦੇ ਵਿੱਚ ਹੀ ਇਹਨਾਂ ਦਾ ਸੋਲੂਸ਼ਨ ਹੋਏ, ਜਾਂ ਜੇ ਤੁਸੀਂ ਕਿਹਾ ਕਿ ਜਿਹੜਾ ਚਰਚ ਹੈ, ਰਿਲੀਜੀਅਸ ਆਰਗੇਨਾਈਜੇਸ਼ਨਸ ਹਨ, ਉਹ ਇਹਨਾਂ 'ਚ ਸੋਲੂਸ਼ਨ ਦੇਣ, ਗਵਰਨਮੈਂਟ ਦਾ ਕੰਮ ਨਹੀਂ ਹੋਣਾ ਚਾਹੀਦਾ। ਵੀ ਹੈਵ ਟੂ ਰਿਅਲਾਈਜ਼ ਕਿ ਟਾਈਮਸ ਹੈਵ ਚੇਂਜ, ਫੈਮਿਲੀ ਯੂਨਿਟਸ ਹੈਵ ਚੇਂਜ, ਉਹ ਜੁਆਇੰਟ ਫੈਮਿਲੀਜ਼ ਅੱਜ ਦੀ ਡੇਟ ਵਿੱਚ ਨਹੀਂ ਹਨ, ਉਹ ਚਰਚਿਜ਼ ਉਨੇ ਇਫੈਕਟਿਵ ਨਹੀਂ ਹਨ ਜਿੰਨਾ ਪਹਿਲੇ ਹੁੰਦੇ ਸਨ, ਉਨੀ ਪਾਰਟੀਸਪੇਸ਼ਨ ਨਹੀਂ ਹੈ। ਜੋਤਪ੍ਰੀਤ ਜੀ ਤੁਸੀਂ ਕੀ ਕਹੋਗੇ ਇਸ ਬਾਰੇ 'ਚ? ਜਿਹੜੀ so let's think about this whole thing। ਤੁਸੀਂ ਜਿੱਦਾਂ churches ਦੀ ਗੱਲ ਇਹਨਾਂ ਨੇ ਕੀਤੀ ਹੈ ਨਾ, ਜੀ ਜੀ, if you think about it, churches in US or the religious institute, at least ਜਿਹੜੇ ਹੈਗੇ ਆ Catholic type institutes ਜਿਹੜੇ ਆ, they run a lot of charitable organizations। one of them is hospitals, and my experience with them is they use hospitals not to help, but how hospitals have turned into a money making machines। ਸੋ ਜਿੱਦਾਂ ਇੰਦਰਜੀਤ ਭਾਜੀ ਗੱਲ ਕਰਦੇ ਆ ਕਿ ਇੰਡੀਆ ਦੇ ਵਿੱਚ ਇਦਾਂ ਸੀ, ਗੁਰਦੁਆਰੇ ਸੀ, ਹੁਣ ਇੰਡੀਆ ਦੇ ਵਿੱਚ ਪਿੰਗਲਵਾੜਾ ਸੀ, ਰਾਈਟ, ਉੱਥੇ ਉਹ ਯੂਜ਼ ਉਹਨੂੰ ਕਰਦੇ ਸੀ ਕਿ ਜਿਹਦਾ ਕੋਈ ਘਰੇ ਦੇਖਭਾਲ ਨਹੀਂ ਸੀ ਕਰਦਾ, ਉਹਦੀ ਉੱਥੇ ਹੋ ਸਕਦੀ ਸੀ। ਪਰ ਜਿਹੜੇ ਅਮਰੀਕਾ ਦੇ ਵਿੱਚ ਹੁਣ ਹਸਪਤਾਲ ਆ, ਅਮਰੀਕਾ ਦੇ ਵਿੱਚ ਇਹ ਗੱਲ ਨਹੀਂ ਚੱਲਦੀ। ਅਮਰੀਕਾ ਦੇ ਵਿੱਚ ਕਿ ਜਿਹੜੇ ਹਸਪਤਾਲ ਆ, ਜਿਹੜੇ ਰਿਲੀਜੀਅਸ ਆਰਗੇਨਾਈਜੇਸ਼ਨਸ ਦੇ ਥੱਲੇ ਵੀ ਆਉਂਦੇ ਆ ਨਾ, ਜਿਸ ਤਰ੍ਹਾਂ ਕਿ ਡਿਗਨਿਟੀ ਹੈਲਥ ਹੋ ਗਿਆ, ਮਰਸੀ ਹਸਪੀਟਲਸ ਹੋ ਗਏ, ਉਹ ਜਿਹੜੇ ਆ ਦੇ ਆਰ ਫॉर ਪ੍ਰੋਫਿਟ ਰਾਈਟ ਨਾਓ। ਉਹ ਮਨੀ ਬਣਾ ਰਹੇ ਆ, ਮਨੀ ਬਣਾ ਕੇ ਉਹ ਆਪਣੇ ਚਰਚਿਸ ਨੂੰ ਦੇ ਰਹੇ ਆ। ਜੋਤਪ੍ਰੀਤ ਜੀ, ਚਰਚਿਸ ਜਿਹੜੇ ਆ ਉਹ ਰਿਲੀਜਨ ਦੇ ਉੱਤੇ ਉਹ ਸਪੈਂਡ ਕਰ ਰਹੇ ਆ ਪੈਸਾ। ਸੋ ਇਟਸ ਨਾਟ ਲਾਈਕ ਕਿ ਜੇ ਬਈ ਤੁਸੀਂ ਬਿਮਾਰ ਹੋ ਗਏ ਆ, ਤੁਸੀਂ ਡਿਗਨਿਟੀ ਹੈਲਥ ਵਾਲਿਆਂ ਦੇ ਚਲੇ ਜਾਓਗੇ ਜਾਂ ਮਰਸੀ ਹੈਲਥ ਵਾਲਿਆਂ ਦੇ ਚਲੇ ਜਾਓਗੇ, ਤੇ ਉਹ ਤੁਹਾਨੂੰ ਦੇ ਵਿਲ ਟੇਕ ਕੇਅਰ ਆਫ ਇਟ, ਦੇ ਵਿਲ ਗਿਵ ਯੂ ਬੈਸਟ ਕੇਅਰ। ਤੁਹਾਨੂੰ ਇਹ 2 ਦਿਨ 4 ਦਿਨ ਜਿੰਨੇ ਵੀ ਲੋੜ ਆ ਹਸਪਤਾਲ 'ਚ ਰੱਖਣਗੇ, ਉਸ ਤੋਂ ਬਾਅਦ ਕਹਿਣਗੇ ਥੈਂਕ ਯੂ, ਯੂ ਨੋ, ਤੇ ਭੇਜ ਦੇਣਗੇ ਘਰ, ਨੋ ਬਿਲ। ਯੂ ਵਿਲ ਐਂਡ ਅਪ ਵਿਦ $30,000 ਬਿਲ from that। So that doesn't work in this country anymore। जी जोतप्रीत जी, ये गल ठीक है, बट जो गल इंद्रजीत जी कह रहे हैं, क्या तुसी ये डिनाई करोगे कि वेलफेयर दा अब्यूज हैगा इस कंट्री विच? So let's think about how much is the abuse and how much does it help। जी, you know, इंद्रजीत भाजी ने कहा कि मैं एक ਨੂੰ ਜਾਣਦਾ ਜੀ, ਪੂਰੇ ਸੈਕਰਾਮੈਂਟੋ ਦੇ ਵਿੱਚ ਕਿੰਨੇ ਲੋਕੀ ਨੇ ਜਿਹੜਿਆਂ ਨੂੰ ਸੋਸ਼ਲ ਸਿਕਿਉਰਿਟੀ ਮਿਲਦੀ ਹੈ ਜੀ, ਉਹਨਾਂ ਦੇ ਵਿੱਚ ਕਿੰਨੇ ਨੇ ਉਹ ਜਿਨ੍ਹਾਂ ਨੂੰ ਜੈਨੂਅਨਲੀ ਜਿਨ੍ਹਾਂ ਨੇ ਕੰਮ ਕੀਤਾ ਆ, ਤੇ ਉਹਨਾਂ ਨੂੰ ਮਿਲਦੀ ਹੈ, ਐਂਡ ਦੈਟਸ ਹੈਲਪਿੰਗ them out live their golden years। ਜੀ, ਠੀਕ ਹੈ ਜੀ, ਕਿ ਉਹਨਾਂ ਨੂੰ ਬੁਢਾਪੇ ਦੇ ਵਿੱਚ 75 ਸਾਲ ਦੀ ਉਮਰ ਦੇ ਵਿੱਚ ਜਾ ਕੇ ਉਹਨਾਂ ਨੂੰ ਕੰਮ ਨਹੀਂ ਕਰਨਾ ਪੈ ਰਿਹਾ ਹੁਣ ਇਸ ਵੇਲੇ, ਕਿਉਂਕਿ ਉਹ ਸੋਸ਼ਲ ਸਿਕਿਉਰਿਟੀ ਤੇ ਡਿਪੈਂਡ ਕਰ ਰਹੇ, ਉਹਨਾਂ ਨੇ ਕੰਟਰੀਬਿਊਟ ਕੀਤਾ। ਜੀ ਜੀ, yes, there is one case that he can think about that he can give us, but there are probably more than couple I'm sure there are more than one case। I'm sure। No, he can think of one, he can think of one case, right? Ji, actually it's not thinking of, it's knowing of। Right, there are many cases। You see, he knows of one case, but he knows of probably hundreds and thousands of people who were genuinely getting those social security। So how much is abuse? 0.1%, right? 1% maybe। And but how many people are benefiting? 99%। So yes, and the government or jo bhi agencies are, and he said it himself, they had to pay it back। That one person who used that money, they had to pay it back। So they are actively tracking it, they are trying to stop the abuse,
Anytime you have any system, people will try to abuse it. That doesn't mean that you don't need a system. You still need a system. And we will have to continue to work to make that system better. ਜੀ ਜੀ ਇੰਦਰਜੀਤ ਜੀ ਮੈਂ ਇਹ ਗੱਲ ਮੈਂ ਫਿਰ ਕਹਾਂਗਾ ਕਿ ਅਸੀਂ ਸੋਚਦੇ ਹਾਂ ਕਿ ਇੱਕ ਪਰਟੀਕੂਲਰ ਸੈਕਸ਼ਨ ਆਫ ਸੋਸਾਇਟੀ ਹੈ ਜੋ ਇਸ ਦਾ ਜ਼ਿਆਦਾ ਅਬਿਊਜ਼ ਕਰਦੇ ਹਨ ਜਾਂ ਉਹੀ ਇਸ ਨੂੰ ਯੂਜ਼ ਕਰਦੇ ਹਨ। ਦੇਖੋ 1935 ਵਿੱਚ ਜਦ ਸੋਸ਼ਲ ਸਿਕਿਉਰਿਟੀ ਲਿਆਈ ਗਈ, ਨਿਊ ਡੀਲ 'ਚ ਕੁਛ ਹੋਰ ਇਹੋ ਜਿਹੇ ਵੈਲਫੇਅਰ ਮੇਜਰਸ ਲਿਆਏ ਗਏ ਅਤੇ ਪ੍ਰੈਜ਼ੀਡੈਂਟ FDR ਨੇ ਖੁਦ ਵੀ ਕਿਹਾ ਕਿ ਦੀਜ਼ ਹੈਵ ਟੂ ਬੀ ਟੈਂਪਰਰੀ, ਰਾਈਟ, ਕਿ ਲੋਕੀ ਇਹ ਅਸੀਂ ਉਹਨਾਂ ਨੂੰ ਟਾਈਮਲੀ ਸਪੋਰਟ ਦੇ ਰਹੇ ਹਾਂ, ਸੋ ਦੇ ਵਿਲ ਗਰੋ ਆਊਟ ਆਫ ਦਿਸ ਸਿਸਟਮ ਐਂਡ ਦੇ ਵਿਲ ਗੈਟ ਇਨ ਟੂ ਦ ਵਰਕ ਫੋਰਸ। ਇੱਕ ਪਰਟੀਕੂਲਰ ਸੈਕਸ਼ਨ ਜਿਹੜੀ ਸੋਸਾਇਟੀ ਸੀ ਲੈਟਸ ਸੇ ਵਾਈਟਸ ਵਾਸਤੇ ਉਹ ਗੱਲ ਕੰਮ ਕੀਤੀ, ਠੀਕ ਹੈ, ਉਹਨਾਂ ਦੀ ਸਪੋਰਟ ਮਿਲੀ ਉਹਨਾਂ ਨੂੰ, ਪਰਟੀਕੂਲਰਲੀ 1935 ਵਿੱਚ ਪ੍ਰੋਗਰਾਮ ਸੀਗੇ ਵਿਡੋਜ਼ ਦੀ ਸਪੋਰਟ ਕਰਨ ਵਾਸਤੇ, ਫਿਰ ਉਹ ਐਕਸਪੈਂਡ ਹੋਇਆ ਫੈਮਲੀਜ਼ ਔਰ ਬੱਚੇ ਜਿਨ੍ਹਾਂ ਵਿੱਚ ਜਿਹੜੀ ਇਨਕਮ ਲੈਵਲਸ ਹੈ ਬਹੁਤ ਘੱਟ ਹਨ, ਬਾਅਦ ਹੀ ਜਾ ਕੇ ਐਕਸਪੈਂਡ ਹੋਇਆ ਕਿ ਜਿਹੜੀ ਵਿਆਹ ਤੋਂ ਪਹਿਲੇ ਵੀ ਜਿਹੜੀ ਵਿਮਨ ਹਨ ਉਹਨਾਂ ਦੇ ਬੱਚਿਆਂ ਨੂੰ ਵੀ ਔਰ ਫੈਮਲੀਜ਼ ਨੂੰ ਸਪੋਰਟ ਮਿਲੇ। ਬਟ ਅਸੀਂ ਇਹ ਭੁੱਲਦੇ ਹਾਂ ਕਿ 1965 ਤੋਂ ਪਹਿਲਾਂ ਜੋ ਇੱਥੇ ਪਾਲਿਸੀ ਸਨ ਸਿਵਲ ਰਾਈਟਸ ਤੋਂ ਪਹਿਲੇ, ਜਿਮ ਕਰੋਜ਼ ਲਾਜ਼ ਸੀਗੇ, ਕੁਛ ਜਿਹੜੀ ਸੈਪਰੇਟ ਬਟ ਇਕੁਅਲ ਪਾਲਿਸੀ ਸੀਗੀਆਂ, ਸੁਪਰੀਮ ਕੋਰਟ ਉਸ ਨੂੰ ਅਪਹੋਲਡ ਕਰਦਾ ਸੀਗਾ, ਉਹਨਾਂ ਵਿੱਚ ਇੱਕ ਕੁਛ ਪਰਟੀਕੂਲਰ ਜਿਹੜੀ ਸੈਕਸ਼ਨ ਸੀ ਸੋਸਾਇਟੀ ਦੀ ਉਹ ਉਸ ਵਰਕ ਫੋਰਸ ਵਿੱਚ ਐਂਟਰ ਕਰਨ ਤੋਂ ਪਿੱਛੇ ਰਹਿ ਗਏ। ਉਹਨਾਂ ਨੂੰ ਉਹ ਜੌਬਸ ਨਹੀਂ ਸਨ ਮਿਲਦੀਆਂ, ਉਹਨਾਂ ਨੂੰ ਕੈਸ਼ 'ਤੇ ਛੋਟੀਆਂ ਮੀਨੀਅਲ ਜੌਬਸ ਮਿਲਦੀਆਂ ਸਨ, ਜਿਸ ਦੀ ਕਰਕੇ ਉਹ ਆਪਣਾ ਸੋਸ਼ਲ ਸਿਕਿਉਰਿਟੀ ਦਾ ਜਿਹੜਾ ਇਹ ਤੁਸੀਂ ਦੱਸ ਰਹੇ ਨਾ 35 to 40 ਕੁਆਰਟਰਸ ਜਿਹੜੇ ਤੁਸੀਂ ਪੇ ਕਰ ਰਹੇ ਹੋ ਦੈਨ ਉਹ ਨਹੀਂ ਕਰ ਪਾਏ। ਸੋ ਦੇ ਲੈਫਟ ਬਿਹਾਈਂਡ, ਦੇ ਵਰ ਲੈਫਟ ਬਿਹਾਈਂਡ, ਉਹ ਨਹੀਂ ਦਿਖਾ ਪਾਏ ਆਪਣੀ ਉਹ ਇਨਕਮਸ, ਜਿਸ ਦੀ ਕਰਕੇ ਦੇ ਹੈਡ ਟੂ ਗੈਟ ਦੋਜ਼ ਸਪਲੀਮੈਂਟਰੀ ਵੈਲਫੇਅਰ ਏਡਸ। ਕੀ ਕਹੋਗੇ ਤੁਸੀਂ ਇਸ ਬਾਰੇ 'ਚ? ਇਹ ਜਿਹੜੀ ਤੁਸੀਂ ਗੱਲ ਕਰ ਚੁੱਕੇ ਆ, ਹਾਂ, ਇਹ ਜਿਹੜੀ ਐਕਸੈਸਿਸ ਕਹਿ ਲਓ ਸਰਕਾਰ ਦੇ ਤੌਰ ਤੇ, ਚਾਹੇ ਜਿਮ ਕਰੋ ਦੇ ਸਿਚੁਏਸ਼ਨ ਜਿਹੜਾ ਇਸ ਮੁਲਕ ਦਾ ਸੀ, ਇਕੱਲਾ ਇਸ ਮੁਲਕ 'ਚ ਹੀ ਨਹੀਂ ਉਹਨਾਂ ਮੁਲਕਾਂ 'ਚ ਵੀ ਇਹ ਚੱਲ ਚੁੱਕਿਆ ਜੀ। ਬੇਸਿਕ ਹੈਗਾ ਜਿਹੜਾ ਅੱਜ ਦਾ ਸਿਸਟਮ ਹੈ, ਅੱਜ ਦਾ ਉਹੀ ਸਿਸਟਮ ਹੈਗਾ? ਨੋ। ਅੱਜ ਤੋਂ 20 ਸਾਲ ਪਹਿਲੇ ਵੀ ਉਹੀ ਸਿਸਟਮ ਸੀ? ਨੋ। ਇਸ ਸਿਸਟਮ ਨੂੰ ਜਿੱਦਾਂ ਭਾਜੀ ਨੇ ਕਿਹਾ ਹੈਗਾ ਇੰਪਰੂਵਮੈਂਟ ਹੁੰਦੀ ਰਹੀ ਹੈ ਔਰ ਹੋਣੀ ਵੀ ਚਾਹੀਦੀ ਹੈ, ਮੋਨੀਟਰਿੰਗ ਵੀ ਹੋਣੀ ਚਾਹੀਦੀ ਹੈ, ਪਰ ਜਿਹੜਾ ਅੱਜ ਤੋਂ 50 ਸਾਲ ਸਿਸਟਮ ਪਹਿਲੇ ਸੀ ਉਹਨੂੰ ਕੋਈ ਨਹੀਂ ਕਹਿੰਦਾ ਵੀ ਉਹ ਫੇਅਰ ਸੀਗਾ ਜੀ, ਨਾ ਕਹਿ ਸਕਦੇ ਨੇ, ਪਰ ਜਿਹੜੇ ਉਹ ਤੇ ਮੋਨੀਟਰਿੰਗ ਐਡਜਸਟਮੈਂਟਸ ਇੰਪਰੂਵਮੈਂਟਸ ਆਏ ਨੇ ਉਹਨਾਂ ਦੇ ਹਿਸਾਬ ਨਾਲ ਅੱਜ ਇਹ ਕਿਹਾ ਜਾ ਸਕਦਾ ਹੈਗਾ ਵੀ ਉਹ ਸਿਸਟਮ ਰੀਜ਼ਨੇਬਲੀ ਐਡਿਕੁਏਟ ਐਂਡ ਫੇਅਰ ਹੈਗਾ ਆ ਜੀ। ਲੇਕਿਨ ਉਹ ਐਪਲੀਕੇਸ਼ਨ ਕਿਸ ਤਰ੍ਹਾਂ ਹੈਗੀ ਆ, ਉਹਦੀ ਮੈਨੇਜਮੈਂਟ ਕਿਸ ਤਰ੍ਹਾਂ ਹੈਗੀ ਆ, ਅੱਜ ਇਹ ਨਹੀਂ ਹੈਗਾ ਇਸ਼ੂ ਬੇਸਿਕਲੀ ਵੀ ਸੋਸ਼ਲ ਸਿਕਿਉਰਿਟੀ ਕਿਉਂ ਹੈਗੀ ਆ, ਅੱਜ ਇਹ ਇਸ਼ੂ ਹੈਗਾ ਸੋਸ਼ਲ ਸਿਕਿਉਰਿਟੀ ਕਿੰਨਾ ਚਿਰ ਚੱਲੇਗੀ, ਰਾਈਟ? ਉਹ ਸੋਚਦੇ 20 ਸਾਲ ਬਾਅਦ ਮੁੱਕ ਜਾਏਗੀ, 30 ਸਾਲਾਂ ਬਾਅਦ ਮੁੱਕ ਜਾਏਗੀ। ਅੱਜ ਦੇ ਬੱਚਿਆਂ ਨੂੰ ਇਹ ਪੜ੍ਹਾਇਆ ਜਾਂਦਾ ਵੀ ਜਿਹੜੀ ਸੋਸ਼ਲ ਸਿਕਿਉਰਿਟੀ ਹੈ ਤੁਸੀਂ ਕੰਮ ਕਰਕੇ ਭਰੀ ਜਾਵੋ ਪਰ ਤੁਹਾਡੇ ਜੋਗੀ ਬਚਣੀ ਨਹੀਂ। ਉਹ ਚਾਹੇ ਤਾਂ ਹੈਗੇ ਮੈਡੀਕਲ ਐਕਸਪੈਂਸਿਸ ਐਡਵਾਂਸਮੈਂਟਸ ਹੈਗੇ ਨੇ ਜਿਹੜੇ ਹੁਣ ਆਪਣੇ 50 ਸਾਲ ਤੇ ਕੰਮ ਕਰਦੇ 60 ਸਾਲ ਤਾਈਂ ਹੋ ਜਾਂਦੇ ਆ, 70 ਤਾਈਂ ਹੋ ਜਾਂਦੇ ਆ। ਅੱਜ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਬਿਲਕੁਲ ਕਾਇਮ ਆ, 80-90 ਸਾਲ ਤਾਈਂ ਤੁਸੀਂ ਐਕਸਪੈਕਟ ਕਰਦੇ ਆ ਭੇਜੀ ਹੋਗੇ। ਪਹਿਲੇ ਜਦੋਂ ਟੇਬਲਸ ਉਹਨਾਂ ਨੇ ਬਣਾਏ ਸੀਗੇ ਵੀ ਆਪਣੇ ਲਾਈਫ ਐਕਸਪੈਕਟੈਂਸੀ ਕੀ ਆ 70 ਤਾਈਂ ਮਸੀਂ ਪਹੁੰਚਦੇ ਸੀ ਜੀ। ਬਾਟਮ ਲਾਈਨ ਇਹ ਹੈਗਾ ਵੀ ਆਪਣੇ ਡਿਪੈਂਡੈਂਟਸ ਕਹਿ ਲਓ, ਚਾਹੇ ਯੂਜ਼ਰਸ ਕਹਿ ਲਓ, ਚਾਹੇ ਬੈਨੀਫਿਸ਼ਰੀਜ਼ ਕਹਿ ਲਓ, ਜਿਨ੍ਹਾਂ ਨੇ ਉਸ ਸਿਸਟਮ ਦੇ ਵਿੱਚ ਕੰਟਰੀਬਿਊਟ ਕੀਤਾ ਉਹਨੂੰ ਵਰਤਣ ਵਾਲੇ ਐਸਟੀਮੇਟਸ ਕੈਲਕੂਲੇਸ਼ਨ ਦੇ ਹਿਸਾਬ ਨਾਲ ਜ਼ਿਆਦਾ ਨੇ। ਉਹ ਪ੍ਰੋਬਲਮ ਸਿਸਟਮ ਐਡਮਿਨਿਸਟ੍ਰੇਸ਼ਨ ਮੈਨੇਜਮੈਂਟ ਦੀ ਹੈਗੀ ਆ, ਹੋ ਸਕਦਾ ਉਹਦੇ ਲਈ ਕੰਟਰੀਬਿਊਸ਼ਨ ਆਪਾਂ ਨੂੰ ਹੋਰ ਦੇਣਾ ਪਵੇ, ਕੁਛ ਨਾ ਕੁਛ ਸੋਲੂਸ਼ਨ ਕਰਨਾ ਪਏਗਾ। ਬਟ that's a system which has helped a large to keep the system running ji, and a system that is working ji, you need to now figure out a mechanism। ਤੁਸੀਂ ਪਹਿਲੇ ਕਿਹਾ ਸੀਗਾ ਕਿ ਉਹ ਪ੍ਰਾਈਵੇਟਾਈਜੇਸ਼ਨ ਕਰਨੇ ਦੀ ਸੋਚਦੇ ਆ ਜੀ। ਬੇਸਿਕ ਗੱਲ ਇਹ ਹੈਗੀ ਆ ਵੀ ਸਰਕਾਰ ਤੇ ਕੋਈ ਕੰਮ ਸਹੀ ਕਰ ਨਹੀਂ ਹੁੰਦਾ, ਜਦੋਂ ਕਰਨ ਲੱਗਦੇ ਆ, ਜਦੋਂ ਚਲਾਉਂਦੇ ਆ ਜੀ, ਤੇ ਉਹਦੇ ਵਿੱਚ ਕੁਛ ਨਾ ਕੁਛ ਅਬਿਊਸਸ ਐਕਸੈਸਸ ਆ ਜਾਂਦੀ ਆ ਜੀ। ਮਾਈਸੈਲਫ ਇੰਗਲੈਂਡ ਮੈਂ ICL ਲਈ ਕੰਮ ਕਰਦਾ ਹੁੰਦਾ ਸੀ, ਇੰਟਰਨੈਸ਼ਨਲ ਕੰਪਿਊਟਰਸ ਲਿਮਿਟਡ। ਉਹ ਇੰਗਲੈਂਡ ਨੇ
ਇੱਕ ਕੰਪਨੀ ਪੈਦਾ ਕੀਤੀ ਸੀ IBM ਇੰਟਰਨੈਸ਼ਨਲ ਬਿਜ਼ਨਸ ਮਸ਼ੀਨਸ ਦੇ ਨਾਲ ਕੰਪੀਟ ਕਰਨ ਵਾਸਤੇ ਕਿ ਉਹਨਾਂ ਦੇ ਕੋਲ ਐਡੀ ਵੱਡੀ ਕੰਪਿਊਟਰ ਕੰਪਨੀਆਂ ਸਾਨੂੰ ਵੀ ਚਾਹੀਦੀ ਹੈ। ਪਹਿਲੀ ਗੱਲ ਉਹਨਾਂ ਨੇ ਇਹ ਕੀਤੀ ਵੀ ਜਿਹੜਾ ਵੀ ਸਰਕਾਰੀ ਕੰਪਿਊਟਰ ਕਾਉਂਟੀ ਸਿਟੀ ਸਟੇਟ ਲਿਆ ਜਾਵੇਗਾ ਉਹ ICL ਦਾ ਹੀ ਹੋਵੇਗਾ। You can't buy from any other manufacturer, you have to buy ICL. So what did that mean? ਸਾਡੇ ਕੋਲ ਤਾਂ guaranteed customers ਹੈਗੇ, ਸਾਨੂੰ ਕੰਮ ਮਿਹਨਤ ਜ਼ਿਆਦਾ ਕਰਨੇ ਦੀ ਕੀ ਲੋੜ ਹੈ, ਡਿਵੈਲਪਮੈਂਟ ਸਾਨੂੰ ਕਰਨੇ ਦੀ ਕੀ ਲੋੜ ਹੈ, ਅੱਜ ਨਹੀਂ ਤਾਂ ਤੁਹਾਨੂੰ ਕੱਲ ਨੂੰ ਦੇ ਦੇਵਾਂਗੇ, ਸਾਨੂੰ ਤਾਂ ਪੈਸੇ ਮਿਲਣੇ ਹੈ। That type of ideology within state government does not work. National government, federal government, those pieces don't work. In the private sector, there's a whole different. But me personally, I've spent 26 years in American state government and most of my other life in the British setup. One thing I do know, when people start waiting for dead men's shoes to get promoted, and that's literally what happens in most of government employments, there is lack of performance, there's lack of motivation. When that happens, people start winning away. ਠੀਕ, ਅਸੀਂ ਤੁਹਾਡੀ ਗੱਲ ਮੰਨਦੇ ਹਾਂ ਔਰ ਇਹ ਤੁਹਾਡੀ ਇੱਕ ਬੇਸਿਕ ਸੋਚ ਹੈ ਗਵਰਨਮੈਂਟ ਨੂੰ ਲੈ ਕੇ। ਅਸੀਂ ਜੋਤਪ੍ਰੀਤ ਜੀ ਦਾ ਇਸ ਬਾਰੇ ਜਿਹੜਾ ਓਪੀਨੀਅਨ ਹੈ ਉਹ ਲਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ। ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ। ਦ ਵੇ ਫਾਰਵਰਡ 'ਚ ਤੁਹਾਡਾ ਫਿਰ ਤੋਂ ਸਵਾਗਤ ਹੈ। ਮੈਂ ਤੁਹਾਡਾ ਹੋਸਟ ਹਰਜੋਤ ਸਿੰਘ। ਜੋਤਪ੍ਰੀਤ ਜੀ, ਜਿਹੜੀ ਕੰਜ਼ਰਵੇਟਿਵ ਥਾਟ ਹੈ ਉਹ ਹਮੇਸ਼ਾ ਗਵਰਨਮੈਂਟ ਨੂੰ ਬੜੀ ਸ਼ੱਕ ਦੀ ਨਿਗਾਹ ਨਾਲ ਵੇਖਦੀ ਹੈ, ਇੱਕ ਫੇਲਡ ਇੰਸਟੀਟਿਊਸ਼ਨ ਸਮਝਦੀ ਹੈ। ਤੁਸੀਂ ਕਿਵੇਂ ਵੇਖਦੇ ਹੋ ਗਵਰਨਮੈਂਟ ਨੂੰ? ਅਸਲ 'ਚ ਆਈ ਥਿੰਕ ਰਿਪਬਲਿਕਨ ਪਾਰਟੀ ਜਿਹੜੀ ਹੈ ਜਾਂ ਕੰਜ਼ਰਵੇਟਿਵ ਜਿਹੜੇ ਆ ਜੀ, ਉਹ ਇਹ ਕਹਿੰਦੇ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ, ਪਰ ਉਦੋਂ ਤੱਕ ਹੀ ਜਦੋਂ ਤੱਕ ਇਹਨਾਂ ਦਾ ਕੋਈ ਆਪਣਾ ਫਾਇਦਾ ਨਾ ਹੋਵੇ ਉਹਦੇ 'ਚ। ਜਦੋਂ ਇਹਨਾਂ ਨੂੰ ਗਵਰਨਮੈਂਟ ਤੋਂ ਕੋਈ ਆਪਣਾ ਫਾਇਦਾ ਲੈਣਾ ਹੁੰਦਾ ਫਿਰ ਨਾਲ ਹੀ ਕਹਿੰਦੇ ਕਿ ਦੈਟਸ ਬੈਸਟ ਥਿੰਗ ਟੂ ਡੂ। ਕਿਵੇਂ ਤੁਸੀਂ ਠੀਕ ਹੈ ਇਸ ਗੱਲ ਨੂੰ ਕੁਝ ਐਗਜ਼ਾਮਪਲਸ? ਜੀ, ਆਵਰ ਮਿਲਟਰੀ ਇਜ਼ ਗਵਰਨਮੈਂਟ, ਰਾਈਟ ਜੀ। ਇਫ ਇਟਸ ਗਵਰਨਮੈਂਟ ਜੇ ਕੋਈ ਕੰਮ ਸਿੱਧਾ ਨਹੀਂ ਕਰਦੀ ਤਾਂ ਮਿਲਟਰੀ ਪ੍ਰਾਈਵੇਟ ਕਰ ਦਿਓ, ਉਹ ਨਹੀਂ ਕਰਨਗੇ। ਪੁਲਿਸ ਜਿਹੜੀ ਆ ਗਵਰਨਮੈਂਟ ਹੈ, ਜੇ ਗਵਰਨਮੈਂਟ ਸਿੱਧੀ ਕੰਮ ਨਹੀਂ ਕਰਦੀ, ਲੈਟਸ ਪ੍ਰਾਈਵੇਟਾਈਜ਼ ਦ ਪੁਲਿਸ ਫੋਰਸ, ਲੈਟਸ ਪ੍ਰਾਈਵੇਟਾਈਜ਼ ਆਵਰ ਫਾਇਰ ਡਿਪਾਰਟਮੈਂਟਸ, ਲੈਟਸ ਸੀ ਵਾਟ ਹੈਪਨਸ ਦੈਨ। ਠੀਕ ਹੈ ਨਾ? ਇਹਨਾਂ ਨੂੰ ਕਹੋ ਇੱਕ ਵਾਰੀ ਕਹਿ ਕੇ ਦੇਖੋ ਮਿਲਟਰੀ ਪ੍ਰਾਈਵੇਟ ਕਰ ਦਿਓ, ਉਸੇ ਵੇਲੇ ਨਹੀਂ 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 ਨੈਵਰ। ਕੀ ਕਹਿਣਾ ਚਾਹੋਗੇ ਇੰਦਰਜੀਤ ਸਿੰਘ ਜੀ? ਇੱਕ ਮਿੰਟ ਜੀ ਜੀ ਸੌਰੀ। ਇਹ ਤਾਂ ਹੋ ਗਿਆ ਨਾ ਕਿ ਇਹਨਾਂ ਨੇ ਜਿੱਥੇ ਇਹਨਾਂ ਨੂੰ ਫਾਇਦਾ ਮਿਲਦਾ ਹੈ ਉੱਥੇ ਇਹ ਕਹਿ ਦਿੰਦੇ ਨੇ ਕਿ ਨਹੀਂ ਬਈ ਇੱਥੇ ਗਵਰਨਮੈਂਟ ਠੀਕ ਹੈ, we will keep government involved here. Now let's talk about excellence of government, ke where the government people have excelled. जी, ठीक है नहीं? Who put the first man on the moon? NASA. जी. NASA was a completely government agency and still is. जी. All the technological advances that we see in this country or around the world that people are experiencing, more than half of them were invented in our public universities. And government programs, military research, No, not only military research, even the other searches, even other things that, technologies, atomic research. Right next to us is a Livermore Research Laboratory. They do a lot of research there, lasers and things like that, and lasers are used in more than just military. Communications, the cell phones that we use, or even the way we are talking right now, the internet was by a US government agency. If it wasn't for the US government agency investing in everything and investing and doing research, we would not be here talking. Private companies had no interest in it. Inderjit Singh ji. What do private companies do? What do private companies do? Private companies take the research that government has done, or the government institutes have done. People who really love this country, they're working hard in those institutes, they're doing that research, and then they take it and they commercialize it. And they say, look how great we did it. ठीक है ना? ਜਿਹੜੀ communications technologies ਸੀਗੀਆਂ, all the private companies have commercialized it. They don't pay royalty to the government. Actually, they should be paying royalty to the government.
Same thing happens with the medical research. A lot of the drugs that are treating some of our most horrendous diseases were researched in the government labs. Private companies which research नहीं करेंगे क्योंकि they say okay the number of population who's actually infected by it is very low, we don't want to research it. Government organizations like CDC, NIH, even our universities, they do the research. All those great people there, they put in their time and their effort. And then what do the Republican Party do? They say this whole research should be available to the private companies to commercialize. And then they say, well, look how well the private companies do. So that's the part there. They only want the government where it benefits them. It's not they want smaller government, they want the government that just benefits them. Inderjit Singh ji, ਜਿਹੜੀ corporations ਹਨ ਉਹਨਾਂ ਨੇ ਵੀ from time to time ਬੜੀ help government ਤੋਂ ਲਿੱਤੀ ਹੈ ਜਿਸ ਨੂੰ ਅਸੀਂ corporate welfare ਕਹਿੰਦੇ ਆ ਤੁਸੀਂ ਕੀ ਕਹਿਣਾ ਚਾਹੋਗੇ ਜੋ ਜੋਤਪ੍ਰੀਤ ਜੀ ਹੁਣੇ ਕਹਿ ਰਹੇ ਸੀਗੇ ਜਿਹੜਾ ਕਮਿਊਨੀਕੇਸ਼ਨ ਟੈਕਨੋਲੋਜੀ ਹੈਗੀ ਆ ARPANET ਜਿਸ ਸੀਗਾ 80s ਦੇ ਵਿੱਚ ਬਿਲਕੁਲ ਉਹ ਗਵਰਨਮੈਂਟ ਫਾਊਂਡੇਸ਼ਨ ਤੇ ਮਿਲਟਰੀ ਯੂਜ਼ ਤੇ NASA ਵੀ ਉਹੀ ਸੀ ਪਰ ਜੇ ਆਪਾਂ ਹੁਣ ਦੇਖਦੇ ਹਾਂ ਹੁਣ NASA ਦਾ ਕੀ ਹਾਲ ਹੈ ਪੋਲੀਟੀਕਲ ਇੰਟਰਵੈਂਸ਼ਨ political manipulation funding's being cut now whose fault is that mostly after the US put the man on the moon what else have they done where is that technology gone NASA is an organization that's been facilitating this but how many commercial companies are behind building those rockets building the engineering behind it I disagree that commercial companies are not investing in research. Yes, they are. Rolls-Royce, the British Aero Engine, GE, they are doing it on their backs. Boeing is existing for government funding for the military and everything else, flying everywhere. There are government uses. Government is putting these things into place and using them. But the foundation of, okay, privatize the military. It's an accepted fact that as a nation, it doesn't matter which nation, we need standardized control and management of a few basic things. One of them is the military. The military has to be nationally managed, controlled within a system where the command still rests with the people. And in that case, at least in the US, it is the elected officials and commander-in-chief line of control. In England, it's the PM and all the others. We have protocols set up. Education, because we want to give education to everybody, we want to monitor it, we want to keep standards. It needs to be controlled centrally. Those items that we need centrally controlled, yes, the government has to be involved. It's not just a benefit for the private enterprise or corporations, it's a benefit for everybody. But there are a handful of things that everybody needs equally. Police, we need law enforcement, and we need to have that law enforcement with standards and management. We already know what's happening with localized control of policing standards and changes that have ruined great cities. If we had national standards and national means of management, it would be much better. But there are a few basic items: law enforcement, military, foreign relations, and right now healthcare is acceptable, but it has to be. I think this would be a very difficult debate to settle कि government ਦਾ ਕਿੰਨਾ role ਹੋਣਾ ਚਾਹੀਦਾ ਹੈ and ਕਿੰਨਾ important ਹੈ but ਹਾਂਜੀ ਜੋਤਪ੍ਰੀਤ at first he said there doesn't need to be a government control then he said well wait a second maybe we should do these with the there government. Are a few things in which government is required. People who work in government, I was there too. There is a lot of unproductive people there. ਜੀ ਨਹੀਂ ਇਸ ਗੱਲ ਨੂੰ ਕੋਈ ਡਿਨਾਈ ਨਹੀਂ ਕਰ ਸਕਦਾ ਕਿ ਜਿਹੜਾ ਪ੍ਰਾਈਵੇਟ ਸੈਕਟਰ ਹੈ ਐਂਡ ਪਾਰਟਿਕੂਲਰਲੀ ਦ ਵੇ ਇਟ ਹੈਜ਼ ਵਰਕਡ ਇਨ ਦਿਸ ਕੰਟਰੀ ਟੂ ਅ ਸਰਟਨ ਲੈਵਲ ਇਟਸ ਬੀਨ ਵੈਰੀ ਸਕਸੈਸਫੁਲ ਦੈਟਸ ਹਾਊ ਵੈਲਥ ਇਜ਼ ਕ੍ਰੀਏਟਡ ਬਟ ਇੰਦਰਜੀਤ ਜੀ ਲੈਟ ਮੀ ਆਸਕ ਯੂ ਦਿਸ ਦੇਖੋ ਗਵਰਨਮੈਂਟ ਕੋਲ ਕੁਝ ਪੈਸਾ ਹੈ ਰਾਈਟ ਗਵਰਨਮੈਂਟ ਡਾਇਰੈਕਟਲੀ ਉਹ ਬੰਦਿਆਂ ਨੂੰ ਦੇ ਦੇ ਰਾਈਟ ਵਿਚ ਵਿਲ ਸੀ ਐਜ਼ ਵੈਲਫੇਅਰ ਔਰ ਗੌਰਮੈਂਟ ਕਹਿੰਦੀ ਹੈ ਮੈਂ ਇਹ ਪੈਸਾ ਜਿਹੜਾ ਕਾਰਪੋਰੇਸ਼ਨ ਨੂੰ ਦਿੰਦੀ ਹਾਂ
कॉरपोरेशन कुछ बिजनेस करेगी और एम्प्लॉयमेंट क्रिएट करेगी जिन बंदियां को ਅਸੀਂ ਪੈਸੇ ਡਾਇਰੈਕਟ ਦੇਣਾ ਸੀ ਉਸ ਤੋਂ ਘੱਟ ਅਸੀਂ ਯੂਜ਼ ਕਰ ਰਹੇ ਹਾਂ ਔਰ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਉਹ ਇੰਪਲੋਇਮੈਂਟ ਉੱਥੇ ਮਿਲ ਜਾਂਦੀ ਹੈ ਉਹਨਾਂ ਦਾ ਵੀ ਕੰਮ ਬਣ ਜਾਂਦਾ ਹੈ ਔਰ ਯੂ نو देयर इज ਆਲਵੇਜ਼ ਅ ਡਿਬੇਟ ਕਿ ਇਟਸ ਨਾਟ ਜਸਟ ਅਬਾਊਟ ਮਨੀ ਇਟਸ ਅਬਾਊਟ ਯੂਰ ਸਪਿਰਿਚੁਅਲ ਗਰੋਥ ਯੂਰ ਡਿਗਨਿਟੀ ਉਹ ਉਹਨਾਂ ਦੀ ਮੇਨਟੇਨ ਰਹਿੰਦੀ ਹੈ ਇਹ ਇੱਕ ਥਾਟ ਹੈਗੀ ਹੈ ਰਾਈਟ ਨਾਓ ਮਾਈ ਕੁਐਸਚਨ ਟੂ ਯੂ ਇਜ਼ ਦਿਸ ਗਵਰਨਮੈਂਟ ਨੇ ਕਾਰਪੋਰੇਸ਼ਨਸ ਨੂੰ ਉਹ ਪੈਸਾ ਦੇਤਾ with a view कि ये ਜਿਹੜੇ ਸਾਰੇ ਬੰਦੇ ਇਹਨਾਂ ਨੂੰ employment ਮਿਲੇਗੀ ਔਰ ਇਹ ਤਰੱਕੀਆਂ ਕਰਾਂਗੇ ਰਾਈਟ ਬਟ ਕਾਰਪੋਰੇਸ਼ਨਸ ਨੇ ਉਨ ਬੰਦਿਆਂ ਨੂੰ ਪੈਸਾ ਇਦਾਂ ਦਿੱਤਾ ਕਿ ਉਹ ਫਿਰ ਵੀ ਜਾ ਕੇ ਸਾਰੇ ਗਵਰਨਮੈਂਟ ਦੇ ਵੈਲਫੇਅਰ ਤੇ ਜੀ ਰਹੇ ਨੇ ਕੰਪਨੀਜ਼ ਲਾਈਕ ਵਾਲਮਾਰਟ ਉਹਨਾਂ ਦੇ EMPLOYEES ਡਿਸਪਾਈਟ ਵਰਕਿੰਗ ਫੁੱਲ ਟਾਈਮ at Walmart still need welfare from government. How do you see that? That is a consumer problem. ਜੇ ਆਪਾਂ ਨੂੰ ਲੱਗਦਾ ਹੈਗਾ ਕਿ ਵਾਲਮਾਰਟ ਅਬਿਊਜ਼ ਸਿਸਟਮ ਨੂੰ ਕਰ ਰਹੀ ਹੈ ਜੀ ਤੇ ਸਾਨੂੰ ਵਾਲਮਾਰਟ ਤੇ ਜਾ ਕੇ ਇਟਸ ਨਾਟ ਓਨਲੀ ਅਬਾਊਟ ਵਾਲਮਾਰਟ ਜੀ I gave you an example. ਬੇਸਿਕਲੀ ਜਿਹੜੇ ਇਸ ਤਰ੍ਹਾਂ ਦੇ ਆਰਗੇਨਾਈਜੇਸ਼ਨਸ ਹੈਗੇ ਆ ਕੋਆਪਰੇਸ਼ਨਸ ਹੈਗੇ ਆ ਜੀ ਜੇ ਸਾਨੂੰ ਲੱਗਦਾ ਆ ਤੇ ਉਹ ਇਸ ਤਰ੍ਹਾਂ ਵਾਇਲੇਟ ਕਰ ਰਹੇ ਆ ਜਿਹੜੀ ਹੁਣ ਆਪਣੇ ਮਿਨੀਮਮ ਵੇਜ ਦੀ ਇਸੇ ਤਰ੍ਹਾਂ ਡਿਬੇਟ ਚੱਲਦੀ ਹੈ ਜੀ ਜੀ ਰਾਈਟ ਮਿਨੀਮਮ ਵੇਜ I'm not picking on Fresno, but Fresno ਦੇ ਵਿੱਚ ਜੇ $15 ਤੁਹਾਨੂੰ ਘੰਟੇ ਦੀ ਤਨਖਾਹ ਮਿਲਦੀ ਹੈ ਉਹਦੇ ਨਾਲ ਤੁਸੀਂ ਉੱਥੇ ਰਹਿ ਸਕਦੇ ਆ ਆਪਣੇ ਖਰਚੇ ਪਾਣੀ ਚਲਾ ਸਕਦੇ ਆ ਜੀ ਪਰ ਉਹੀ ਜਿਹੜੀ $15 ਦੀ ਤਨਖਾਹ ਹੈ ਸੈਨ ਫਰਾਂਸਿਸਕੋ ਦੇ ਵਿੱਚ ਲਿਵਰਮੋਰ ਦੇ ਵਿੱਚ ਕਾਫੀ ਨਹੀਂ ਹੈ ਲਿਵਰਮੋਰ ਸੈਨ ਫਰਾਂਸਿਸਕੋ ਦੇ ਵਿੱਚ 1 bedroom ਅਪਾਰਟਮੈਂਟ ਇੱਕ ਕਮਰੇ ਦਾ ਅਪਾਰਟਮੈਂਟ ਜਿਹੜਾ ਆ ਉਹ 2000 ਤੇ ਉੱਤੇ ਆਉਂਦਾ ਹੈਗਾ ਜੀ ਉਹਦਾ ਰੈਂਟ ਪੇ ਕਰਨ ਲਈ ਤੁਹਾਨੂੰ $15 ਚਾਹੀਦੇ ਆ ਤਾਂ ਰੋਟੀ ਕਿੱਥੋਂ ਖਾਣੀ ਹੈ ਜੋਤਪ੍ਰੀਤ ਜੀ ਤੁਸੀਂ ਕੀ ਕਹਿੰਦੇ ਹੋ ਇਸ ਮਿਨੀਮਮ ਵੇਜ ਦੀ ਡਿਬੇਟ ਬਾਰੇ So I think minimum wage, that's again, one thing we gotta keep in mind is that throughout the years, Republican Party has named things, right? And by naming things, they have confused people what we really want to do actually here. So it's not about minimum wage, it's about ethical wage. Okay? Living wage. I'm going to talk about ethical wage. Okay. How much is ethical? What is ethical wage? Inderjit Paji talked about ethical wage for working class outside the country last time. Like the Nike making products for really cheap for $1 a day for labor. And he questioned that why they are not being paid ethical wage. Now, I will say I agree with him on that why outside the country they're not getting paid ethical wage. But at the same time, why are we not getting paid ethical wage in this country? We want ethical wages for everybody, including people in Fresno and including people in Livermore and San Francisco paid ethical wages. Now, what do we call ethical wage? Ethical wage would be a wage that where you can pay your rent, afford food, afford health care, afford your clothes and send your kids to school and have some money left over to eventually save something to buy a house. Now that's ethical wage. That's what we want. Now it's been confused with the minimum wage. Why do Fresno people need $15 and the $15 is not enough in San Francisco? That's not the thing. We're talking about ethical wage really. That he wants for people in Mexico to get it, but I want people in US to get it. And ਤੁਸੀਂ believe ਕਰਦੇ ਹੋ which they can live. I'm sorry, ਤੁਸੀਂ believe ਕਰਦੇ ਹੋ ਕਿ ਇਸ ਦੇ ਵਿੱਚ ਗਵਰਨਮੈਂਟ ਦਾ ਇੱਕ ਬੜਾ ਇੰਪੋਰਟੈਂਟ ਰੋਲ ਹੈ ਉਹ ਵੇਜ ਸਿਕਿਉਰ ਕਰਨਾ Government does. Sorry. Who was the question for? I'm sorry, Jot Preet ji. मैं ਤੁਹਾਡੇ ਤੋਂ ਪੁੱਛ ਰਿਹਾ ਸੀ. Sorry. ਹਾਂਜੀ. So government helps sets the standards. ਜੀ. You know, okay, government can decide that this is how much money in each zip code, in each locality a person needs to be able to afford all those things. And that become the zip code wise wage. Now, the government can set it up at a zip code level or they can set it at a national level, and then from national level, each of the individual consequences can do their own
above that. But this government, federal bottom government line can is set a minimum. that you see a role for the government in securing those wages, in securing those workers. Inderjit Singh ji, I believe, would believe in market forces. Inderjit Singh ji, ਕੀ ਕਹੋਗੇ ਤੁਸੀਂ? Actually, I think Jot Preet ji and I agree on the concept of ethical wage, whether it be in China, whether it be in the US. My personal example of Fresno and the Bay Area is exactly that. Now, the solution, in this case, it has been used in England. I, again, was part of it. In England, they realized that living in London was costing people way more than living in other cities. So when I worked in London, I used to get the regular wage for whatever my job was that would be paid to somebody in Birmingham, Nottingham, Leicester. That was the base agreed wage for that particular job. However, because I was in London, I was getting an allowance for living in London. And that concept is not based on the hour. It's based on, okay, you're living in London, we're going to give you £300 more. What we just talked about, and I think Jot Preet ji will agree on the ethics standard. Zip code idea is ਜੀ ਅਸੀਂ ਇਸ ਬਾਰੇ ਗੱਲ ਕੰਟੀਨਿਊ ਕਰਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ। ਦ ਵੇ ਫਾਰਵਰਡ ਇਸ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਕੰਜ਼ਰਵੇਟਿਵ ਵਿਊ ਪੁਆਇੰਟ ਨੂੰ ਰਿਪਰੈਜ਼ੈਂਟ ਕਰਦੇ ਹੋਏ ਇੰਦਰਜੀਤ ਸਿੰਘ ਕਾਲੀਰਾਏ ਜੀ ਨਾਲ ਔਰ ਲਿਬਰਲ ਵਿਊ ਪੁਆਇੰਟ ਨੂੰ ਰਿਪਰੈਜ਼ੈਂਟ ਕਰਦੇ ਹੋਏ ਸਰਦਾਰ ਜੋਤ ਪ੍ਰੀਤ ਸਾਹੀ ਜੀ ਨਾਲ। ਅਸੀਂ ਵੇਜਿਸ ਦੀ ਗੱਲ ਕੀਤੀ ਔਰ ਇਹ ਸਾਨੂੰ ਖੁਸ਼ੀ ਹੈ ਕਿ ਇਸ ਐਥੀਕਲ ਵੇਜ ਦੇ ਪੁਆਇੰਟ 'ਤੇ ਤੁਸੀਂ ਦੋਨੋਂ ਐਗਰੀ ਕਰਦੇ ਹੋ। ਇੱਕ ਜਿਹੜਾ ਹੋਰ ਇਸ਼ੂ ਔਰ ਜਿਹੜਾ ਐਟ ਪ੍ਰੈਜ਼ੈਂਟ ਬੜਾ ਇੱਕ ਇੰਪੋਰਟੈਂਟ ਇਸ਼ੂ ਹੈ ਸਾਰੀ ਕੰਟਰੀ ਵਾਸਤੇ, ਸਾਡੀ ਕਮਿਊਨਿਟੀ ਵਾਸਤੇ ਵੀ ਔਰ ਸਾਰੀ ਕਮਿਊਨਿਟੀਜ਼ ਵਾਸਤੇ, ਉਹ ਹੈ ਗਨ ਕੰਟਰੋਲ ਦਾ। ਇਸ ਦੇ ਵਿੱਚ ਵੀ ਬੜੇ ਡਾਈਵਰਜੈਂਟ ਵਿਊਜ਼ ਹਨ ਦੋਨੋਂ ਪੋਲੀਟੀਕਲ ਆਈਡੀਓਲੋਜੀਜ਼ ਦੇ। ਅਸੀਂ ਸਮਝਣਾ ਚਾਹਾਂਗੇ ਕਿ ਸਾਡੀ ਕਮਿਊਨਿਟੀ ਦੇ ਵਿੱਚ ਕੀ ਵਿਊਜ਼ ਕਿਸ ਤਰੀਕੇ ਨਾਲ ਇਸ ਡਿਬੇਟ ਨੂੰ ਦੇਖਿਆ ਜਾਂਦਾ ਹੈ। ਜੋਤ ਪ੍ਰੀਤ ਜੀ, ਤੁਸੀਂ ਕੀ ਸੋਚਦੇ ਹੋ ਜੋ ਗਨ ਕੰਟਰੋਲ ਦੀ ਡਿਬੇਟ ਹੈ ਇਸ ਕੰਟਰੀ ਵਿੱਚ ਔਰ ਸੈਕੰਡ ਅਮੈਂਡਮੈਂਟ ਨੂੰ ਤੁਸੀਂ ਕਿਵੇਂ ਦੇਖਦੇ ਹੋ? So, Second Amendment, yeah, gun control, but let's talk about some numbers first. जी जी। So every year, about 30,000 people in United States, they die from gun. जी। So out of those 30,000, तकरीबन 20,000 ਜਿਹੜੇ ਨੇ they commit suicide by gun. ठीक है जी। ठीक है जी। ਤੇ 10,000 are about the homicide. जी। And total number of homicides here are about 15,000 per year. ठीक है जी। So if you think a number of total people killed जी by the gun is total 30,000 जी, ਤੇ ਉਹਦੇ ਚੋਂ 20,000 ਜਿਹੜੇ ਆ ਉਹ ਆਪਣੇ ਆਪ ਨੂੰ ਆਪਣੀ ਹੀ ਗੰਦ ਦੇ ਨਾਲ ਗੋਲੀ ਮਾਰ ਲੈਂਦੇ ਆ ਜੀ। ਉਹ ਤੇ ਫਿਰ ਉਹਦੇ ਪੱਖੇ ਤੋਂ ਵੀ ਲਟਕ ਸਕਦੇ ਨੇ ਉਹ ਜਿਹੜੇ 20,000 ਹਨ। ਨਹੀਂ, ਉਹ ਲਟਕ ਸਕਦੇ ਨੇ ਪਰ ਉਹ ਲਟਕ ਨਹੀਂ ਰਹੇ, ਆਪਣੇ ਆਪ ਨੂੰ ਗੋਲੀ ਮਾਰ ਰਹੇ ਨੇ। ਜੀ ਜੀ, ਠੀਕ ਹੈ ਨਾ ਜੀ। ਉਹ ਆਪਣੇ ਆਪ ਨੂੰ 20,000 ਜਿਹੜੇ ਨੇ ਉਹ ਗੋਲੀ ਮਾਰ ਰਹੇ ਨੇ। ਪਲੱਸ ਜੇ ਉਹ ਹੁਣ ਜਿਹੜੇ ਬਾਕੀ ਦੇ ਜਿਹੜਾ 10,000 ਆ ਹੋਮਿਸਾਈਡ, ਲੈਟਸ ਸੇ they did it in protecting themselves, like that's what their argument is, I want to protect myself and my family. जी। But double of that rate is that you kill yourself. जी। ठीक है जी। जी। So if you think about it, there are 20,000 people. Those are who died actually. There are many who survived, and the numbers of those are not available. I don't have those numbers. How many those survived? Okay, 30,000. I'll say if 20,000 died, 10,000 probably survived after shooting themselves, and that's every year. ठीक है जी. So that's 30,000 people with mental illness who have guns. जी. ठीक है जी. जी. Now, I don't think Inderjit Paji is going to say that those people do have right to have a gun as well, even though they are mentally ill and they are at risk of committing a suicide. I don't think he's going to argue that. ठीक है ना? So
But at the same time, the gun lobby and the Republican Party is doing nothing to take those guns away from those 30,000 people. And if we look at it, the first shooting that happened in the United States that it won't be the first, but the first one that I know that was mass shooting was a Colorado high school massacre. 20 years have passed since then. So 20 times 30,000 people. 6 ਲੱਖ ਦੇ ਕਰੀਬ ਜਿਹੜੇ ਟੋਟਲ 4 ਲੱਖ ਗਨ ਓਨਰਸ ਨੇ ਹੁਣ ਤੱਕ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਚੁੱਕੇ ਨੇ ਜੀ ਤੇ 2 ਲੱਖ ਬਚ ਗਏ ਨੇ ਪਰ ਟੋਟਲ 6 ਲੱਖ ਦੇ ਕਰੀਬ ਪਿਛਲੇ 20 ਸਾਲਾਂ ਦੇ ਵਿੱਚ ਜਿਹੜੇ ਮੈਂਟਲੀ ਇਲ ਹੈਗੇ ਨੇ ਲੋਕ ਉਹਨਾਂ ਦੇ ਕੋਲੋਂ ਗਨਸ ਜਿਹੜੀਆਂ ਇਹ ਨੇ ਅੱਗੇ ਜਿਹੜੇ ਜਿਨ੍ਹਾਂ ਨੇ ਹਜੇ ਤੱਕ ਗੋਲੀ ਨਹੀਂ ਮਾਰੀ ਉਹਨਾਂ ਦੀ ਸਾਨੂੰ ਗਿਣਤੀ ਨਹੀਂ ਪਤਾ ਜੀ ਤੇ ਤੁਹਾਡੀ ਜਿਹੜੀ ਮੇਨ ਅਪਰੋਚ ਹੈ ਇਸ ਵੇਲੇ ਉਹ ਇਹ ਹੈ ਕਿ ਜਿਹੜੇ ਮੈਂਟਲੀ ਇਲ ਹਨ ਉਹਨਾਂ ਕੋਲੋਂ ਬੰਦੂਕਾਂ ਲਿੱਤੀਆਂ ਜਾਣ ਉਸ ਦਾ ਕੋਈ ਤਰੀਕਾ ਬਣਾਇਆ ਜਾਏ ਦੈਟਸ ਪਾਰਟ ਆਫ ਇਟ Okay, that's part of it. Ji. So let's put a system that at least we protect them from killing themselves with the gun they own. Ji. At least do that much. Je hum nahi pakhe naal hi ladkana hai, okay, well, at least we'll cut down the number by 5,000. जी that'll be 5,000 saved lives. हाँ जी मतलब एटलीस्ट जो बंदा डिप्रैस्ड उसके हाथ च अगर गन जी चीज़ है जिथे अपने जान लै सकता है किसी होर दी भी जान लै सकता है 5 बंदियां दी जान लैके अपनी जान लै सकता है जिहने पक्खे नाल लड़कना पहला रस्सा लभेगा फिर पक्खा लभेगा there are too many steps involved. एक बड़ी ग्रिम सिचुएशन है we should be laughing about it. इंदरजीत जी तुसी किवें वेखदे हो एक्चुअली जो भाजी ने कहा हैगा ना जी ते पहला रस्सा टोलेगा फिर वो करेगा फिर आ करेगा पहला पिस्तौल टोलेगा फिर गोली टोलेगा फिर भी कुछ करेगा पर बेसिकली साडी जिहड़ी एग्रीमेंट हैगी है जी वो ये है कि अपने गन इज नॉट द इशू इट इज द इशू बिहाइंड द गन एंड उस दे हिसाब नाल जाने करके मेरा पिस्तौल जिथे मैं रखा होया मेच दे उत्थे ही पिया हैगा वो पागल है जिहड़ा हिलदा ही नहीं कुछ करदा ही नहीं किसी नूं मारदा ही नहीं मारेगा तां जे मैं उहनूं वरतांगा मैं उहनूं अपने हत्थ च लवांगा सो बेसिकली जो भाजी ने कहा ना भी मेंटल हेल्थ इशू आ जी राइट कहने दा भाव यही है इट्स नॉट द गन इट्स द नट बिहाइंड द गन ਉਹ ਜਿਹੜਾ ਇਸ਼ੂ ਆ ਉਹਦੀ ਸੋਲੂਸ਼ਨ ਜ਼ਰੂਰ ਚਾਹੀਦੀ ਹੈ ਮਗਰ ਇੰਦਰਜੀਤ ਜੀ ਮੈਂ ਗੱਲ ਕਹਿਣਾ ਚਾਹਾਂਗਾ ਕਿ ਲੈਟਸ ਸੇ ਕਿਸੇ ਦੇ ਘਰ ਵਿੱਚ ਕੋਈ ਮੈਂਟਲੀ ਸਿਕ ਬੱਚਾ ਹੈਗਾ ਜਾਂ ਮੈਂਬਰ ਹੈਗਾ ਅਸੀਂ ਅਗਰ ਕਿਸੇ ਦੇ ਘਰ ਵਿੱਚ ਇੱਕ ਮੈਂਟਲੀ ਸਿਕ ਮੈਂਬਰ ਹੈਗਾ ਅਸੀਂ ਇਸ ਚੀਜ਼ ਦਾ ਵੇਟ ਤੇ ਨਹੀਂ ਕਰਦੇ ਕਿ ਪਹਿਲੇ ਉਹ ਠੀਕ ਹੋ ਜਾਏ ਤੇ ਫਿਰ ਵਿਲ ਟੇਕ ਅ ਸਟੈਪ ਜਦ ਤੱਕ ਉਹ ਬਿਮਾਰ ਹੈਗਾ ਵੀ ਰਿਮੂਵ ਦ ਗਨਸ ਵੀ ਕੀਪ ਦ ਗਨਸ ਸਮਵੇਅਰ ਰਾਈਟ ਤੇ ਜੋ ਗੱਲ ਜੋਤਪ੍ਰੀਤ ਜੀ ਕਹਿ ਰਹੇ ਨੇ ਕਿ ਅਗਰ ਇਹ ਇਸ਼ੂ ਹੈਗਾ ਤੇ ਇਸ ਦਾ ਐਟਲੀਸਟ ਉਹ ਬੰਦੂਕਾਂ ਨੂੰ ਕਿਧਰੇ ਕੰਟਰੋਲ ਕਰਨ ਲਈ ਕਿ ਉਨ ਲੋਕਾਂ ਦੇ ਹੱਥ ਵਿੱਚ ਨਾ ਆਏ ਜਦ ਤੱਕ ਉਹ ਠੀਕ ਹੁੰਦੇ ਨੇ ਜਦ ਤੱਕ ਉਹਨਾਂ ਦਾ ਕੋਈ ਇਲਾਜ ਕੀਤਾ ਜਾਂਦਾ ਹੈ ਉਸ ਦੇ ਬਾਰੇ ਕੋਈ ਨਾ ਕੋਈ ਗਵਰਨਮੈਂਟ ਰੈਗੂਲੇਸ਼ਨ ਤੇ ਚਾਹੀਦੀ ਹੈ whether it's background or whatever, but we need some intervention from the government. What do you say? We need those interventions, we need those controls, and we have them too. I don't think they're very effective. We don't, Paji. We don't. I just gave you numbers, 600,000 people, including 400,000 dead in the last 20 years. Where is the control? The control exists. And that's just the suicide numbers. We're not even talking numbers shooting. That's fine. They're all rules and regulations right now in place. If you own a gun, you have to keep it in a safe place. Not only from your sick, mentally sick or whatever child, you need to keep it locked up from any other members of your family. Those guns that you have in your house are controlled and locked. They're supposed to be registered, and you're in charge and you're in control, you're responsible, whether it be a young member of your family, whether it be an intruder into your house. Those things are regulated, they're controlled, there's regulation in place for that. If you enforce and follow the laws in place, you have those protections. But you're not going to protect against the person who has the mental health issue or who has a criminal mind. Two issues that we have. These laws do not impact criminals. A criminal is a criminal because a criminal is a criminal. They're going to do what they're going to do. They need a gun, they're going to go get a gun. It's not the issue. They're going to follow the law. And Gilroy is a prime example. No, but just because a criminal is going to go do whatever they want to do doesn't mean that we should make it legal for them to buy a gun.
Similarly, a medically ill people, a person who is depressed, a person who is a schizophrenic, should not be able to buy a gun. But at this point in time, the regulations are not there that can either stop a criminal from buying a gun or that can stop a medically ill person from buying a gun. Now, I agree that there might be regulations that, okay, you have to keep the lock separate, and the gun separate, the bullet separate, and all those kind of things. But this is a depressed person. He has the key to both locks. You know, the first thing should be that person who is medically sick, who is depressed, who's schizophrenic, or who has other problems, should not have access to gun. Now, I'll give you an example of Australia. About 20-some years ago, there was a mass shooting in Tasmania. It's a small island off the coast of Australia. It's a part of Australia. About 30 people died there. Now, Australia has a lot of gun enthusiasts as well. But what they did was, they said, you can have your guns, but your guns will be deposited with a special authority. So they won't be at your home, especially the automatic weapons and things like that, but they will be deposited at a central authority. Now, you need a gun to kill animals on your farmhouse or something. You need to do go hunting or something. You come in, you fill in the form, we will check everything and we'll give you the gun if everything checks out. Similarly, they allowed people to have handguns for protection at certain facilities, certain places. If you live in a big high-rise, you may not be allowed to keep the gun because you don't need it. Police is just around the corner. But if you live outside on the farm, the next police patrol person is about 50 miles away from your house. Yes, you need that gun for your protection just in case. So they allowed those people to have those kind of guns. Mm-hmm. So we can introduce common sense legislature here, which currently is lacking. ਜੋਤਪ੍ਰੀਤ ਜੀ, ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹਾਂਗਾ, ਜਦ ਅਸੀਂ ਗਨ ਕੰਟਰੋਲ ਦੀ ਗੱਲ ਕਰਦੇ ਹਾਂ ਜਾਂ ਗੱਲ ਇਹ ਜਿਹੜੀ ਸਾਰੀ ਡਿਬੇਟ ਹੈ, ਤੁਹਾਡਾ ਜਿਹੜਾ ਮੁੱਖ ਉਦੇਸ਼ ਇਸ ਦੇ 'ਚ ਹੈ ਉਹ ਜਿਹੜੀ ਵੱਡੀਆਂ ਅਸੌਲਟ ਰਾਈਫਲਸ ਐਂਡ ਸੈਮੀ ਆਟੋਮੈਟਿਕ ਰਾਈਫਲਸ ਜਿਹੜੀ ਯੂਜ਼ ਕੀਤੀ ਗਈ ਹਨ ਮੈਸ ਸ਼ੂਟਿੰਗਸ ਵਿੱਚ, ਕਿਆ ਤੁਸੀਂ ਉਹਨਾਂ ਨੂੰ ਕੰਟਰੋਲ ਕਰਨ ਦੇ ਬਾਰੇ 'ਚ ਗੱਲ ਕਰ ਰਹੇ ਹੋ, ਔਰ ਯੂਰ ਆਲ ਗਨਸ, ਹੈਂਡ ਗਨਸ, ਸ਼ਾਰਟ ਗਨਸ, ਹਰ ਕਿਸਮ ਦੀ ਗਨ ਤੁਸੀਂ ਕਹਿ ਰਹੇ ਹੋ ਸੋਸਾਇਟੀ ਵਿੱਚ ਨਹੀਂ ਹੋਣੀ ਚਾਹੀਦੀ? So, although I'm representing a liberal ideology, I am a little more liberal on the gun parts. Okay? That's because I lived in Montana and Wyoming for a little while. So that's where I saw why, and that's where I understood where the people who love guns. And we have to be sensitive to that, क्योंकि हर एक दी रिक्वायरमेंट जो ब्रुकलिन दी रिक्वायरमेंट है न्यूयॉर्क दी, वो मोंटाना दी रिक्वायरमेंट नहीं हो सकती, उथे डिफरेंट रिक्वायरमेंट्स है. We have to understand that. So over there, people live in very, very far away places. The farmhouses are like miles and miles from each other. So they need their guns there for protection, and also it's a food source for them. I never thought of it that way. You know, you get a hunting rifle, you go kill a deer, you get enough meat for a whole year. Like for those people, if you know, if you're a meat eater, that's a whole food for a whole year. So taking their gun away is kind of taking food away from them. So I won't argue for controlling those people over there, their gun access. But now, if you are in San Francisco and you say you want to take a long rifle to your Safeway or Albertsons or whatever grocery store, Whole Foods you are going to along with you, that won't be acceptable thing. ਅਸੀਂ ਤੁਹਾਡੀ ਇਸ ਗੱਲ ਨੂੰ ਅਸੀਂ ਬਿਲਕੁਲ ਸਮਝਦੇ ਹਾਂ. ਇੱਕ ਗੱਲ ਜਿਹੜੀ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਲਾਸਟ ਵੀਕ ਸਾਡੇ ਕੋਲ ਕਾਲੀਰਾਏ ਜੀ ਆਏ ਸਨ ਔਰ ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਸੈਕਿੰਡ ਅਮੈਂਡਮੈਂਟ ਨੂੰ ਉਹ ਇਸ ਤਰ੍ਹਾਂ ਰੀਡ ਕਰਦੇ ਹਨ ਕਿ ਜਿਹੜਾ ਇੱਕ ਸਿਟੀਜ਼ਨ ਹੈ ਉਸ ਨੂੰ ਰਾਈਟ ਹੈ ਉਸ ਦੀ ਗਵਰਨਮੈਂਟ ਦੇ ਖਿਲਾਫ ਖੜੇ ਹੋਣ ਦਾ, ਅਗਰ ਉਹ ਗਵਰਨਮੈਂਟ ਬਿਕਮਸ ਓਪਰੈਸਿਵ ਔਰ ਟਿਰੈਨਿਕਲ, ਰਾਈਟ, ਦ ਸੈਕਿੰਡ ਅਮੈਂਡਮੈਂਟ ਹੀ ਰੀਡਸ ਗਿਵਸ ਦੈਟ ਰਾਈਟ. ਤੁਸੀਂ ਉਸ ਰਾਈਟ ਦੇ ਬਾਰੇ 'ਚ ਕੀ ਸੋਚਦੇ ਹੋ? ਇਜ਼ ਦੈਟ ਦ ਵੇ ਯੂ ਇੰਟਰਪ੍ਰੀਟਡ? So if you think about it, it's an amendment. It was something originally there, and then they amended it. And they think that
at that time, that was the need that might have, some people might have thought that Washington may have become oppressive sometime, so we will need our guns to fight back against Washington. I'm sorry, time ਸਾਨੂੰ ਬਹੁਤ ਇਜਾਜ਼ਤ ਨਹੀਂ ਦਿੰਦਾ ਤੇ ਤੁਸੀਂ ਫੀਲ ਕਰਦੇ ਹੋ ਕਿ ਇਸ ਵੇਲੇ ਉਹ ਟਾਈਮ ਨਹੀਂ ਹੈ, ਟਾਈਮ ਬਦਲ ਗਿਆ? I feel that times have changed and we should rethink it. ਜੀ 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 ਇੰਦਰਜੀਤ ਸਿੰਘ ਜੀ, ਤੁਸੀਂ ਫੀਲ ਕਰਦੇ ਹੋ ਕਿ ਜਿਹੜੀ ਸੈਕੰਡ ਅਮੈਂਡਮੈਂਟ ਹੈ ਉਹ ਜਿੰਨੀ ਵੈਲਿਡ ਉਸ ਵੇਲੇ ਸੀ ਇਸ ਵੇਲੇ ਵੀ ਉਨੀ ਹੀ ਵੈਲਿਡ ਹੈ? ਇਹ ਅੱਜ ਅਸੀਂ ਗੱਲ ਕੀਤੀ ਦੋ ਜਿਹੜੇ ਡਿਫਰੈਂਟ ਵਿਊ ਪੁਆਇੰਟਸ ਹਨ ਇਸ ਕੰਟਰੀ 'ਚ, ਮੇਨ ਪੋਲੀਟੀਕਲ ਆਈਡੀਓਲੋਜੀਜ਼, ਦ ਕੰਜ਼ਰਵੇਟਿਵ ਥਾਟ ਐਂਡ ਦ ਲਿਬਰਲ ਥਾਟ, ਦੋਨੋਂ ਸਾਹਿਬਾਨ ਦਾ ਇੱਥੇ ਆਉਣ ਲਈ ਬਹੁਤ ਬਹੁਤ ਸ਼ੁਕਰੀਆ, ਸਾਡੇ ਨਾਲ ਗੱਲ ਕਰਨ ਦਾ ਬਹੁਤ ਬਹੁਤ ਸ਼ੁਕਰੀਆ। ਹਾਲੀ ਅਸੀਂ ਦੋ ਹੀ ਟੌਪਿਕਸ ਡਿਸਕਸ ਕੀਤੇ ਨੇ, ਆਉਣ ਵਾਲੇ ਟਾਈਮ ਵਿੱਚ ਅਸੀਂ ਇਹਨਾਂ ਨੂੰ ਫਿਰ ਸਟੂਡੀਓ 'ਚ ਲੈ ਕੇ ਆਵਾਂਗੇ, ਬਾਕੀ ਇਸ਼ੂਜ਼ 'ਤੇ ਵੀ ਗੱਲ ਕਰਾਂਗੇ। ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ।